जस टीवी देख रहे हो तुम, मैं केपी सिंह टू द पॉइंट भी सब का स्वागत करता। दिल्ली कूच का जोड़ा फैसला सीगा, उस फैसले तो बाद केंद्र सरकार ने आपके फैसले लेने शुरू कर दते हैं। ये सब के विचाले किसानों सद्दा भी भेज दिता गया 3 दिसंबर का। सवाल ये उठ रहा है कि जे सरकार की मंशा सही है तो 26-27 तो पेल ये बैठक सद ली जाती तो बहुत सारा कुछ फैसला हो जाना सीगा, पर नहीं। इस सवाल पूछे जा रहे हैं। इन सवालों के विचाले हरियाणा सरकार ने आपदे पद्धत से एडवाइजरी भी जारी कर दी है। पुलिस ने बॉर्डर सील करन तक की गल कह दी है, तो यह भी कह दिता गया कि किसानों दिल्ली नहीं जाना चाहिए, किसानों रातों रात घरों चक्या भी किया। बहुत सारे सवाल है। इन सवालों के विचाले पंजाब दे विच संघर्षी रंग इन्ना शिखर पर हो गया कि पंजाब विचों किसान कूच करके दिल्ली वालों उन्होंने वहीरा कत लिया, राशन पानी नाल है तो सियासत तपी हुई है। साडा सवाल एक ही होगा, सरकार तो किसान आचार पार, दिल्ली कूच से कौन किन्ना त्यार। सर छोटू राम की जयंती भी है, तो उस जयंती मौके जो किसानों के राह रोके जान फिर सरकार से सवाल उठते हैं, तो किसान इस मौके कह की रहे हैं तो सियासत की कह रही, पहले सुन लगे। 25 और 26 तारीख कम से कम पंजाब जाने वाले जो बॉर्डर्स हैं, हरियाणा पंजाब के जो बॉर्डर्स हैं, वहाँ जाने की तरफ थोड़ा अवॉइड करें, जीटी रोड पर हाईवेज पर ना आए, क्योंकि उन रोड्स के ऊपर थोड़ा सख्ती बरती जाने की योजना है। और इसी प्रकार से 26 और 27 तारीख को हरियाणा दिल्ली के जो बॉर्डर्स हैं उन पर भी जाने को अवॉइड करें, इसके बिना ही अपना काम चलाए, वहाँ भी उन दो दिनों में सख्ती बरते जाने की एक योजना बनाई गई है, ताकि हम किसी प्रकार की लॉ एंड ऑर्डर की स्थिति को मेंटेन रखने के लिए हमारी पुलिस जो अलर्ट है उस नाते से हमने ये व्यवस्था की है। आज छोटू राम जी की जन्म जयंती है, किसानों के वो मसीहा जिन्होंने किसानों और गरीबों की आवाज़ उठाई और उनके लिए लड़े। पर शर्म की बात है कि खट्टर सरकार और मोदी सरकार आज छोटू राम जी की जन्म जयंती पर उन सारे किसान भाइयों, उन सारी किसान यूनियन के नेताओं जो 3 काले कानूनों का विरोध करने दिल्ली कूच करने वाले हैं, उनकी धरपकड़ शुरू कर रखी है। कर्फ्यू जैसा माहौल है, तानाशाही का माहौल है। कभी एक मीटिंग दे विच इहदा कोई समाधान हल नहीं निकलना, भाव बार बार बैठना पैना। उन्होंने आप क्या सी 2-4 मीटिंगां करनिया पैनगियां, तो इहदा मतलब किसान जथेबंदियां नूं भी पता है कि इहदा बैठ के हल जिहड़ा होना आ और इहनूं बार बार बहना पैना। और उहदे लई 21 तरीक नूं भी सद्दा दित्ता, 3 तरीक नूं भी सद्दा दित्ता है, हुण 3 दिसंबर नूं। सो इस करके असीं तां जदों हल सानूं सारिआं नूं पता लग गया, किसान जथेबंदियां नूं भी पता है कि हल जिहड़ा बैठ के ही होना है, तो फिर सानूं सारिआं नूं मिल के इस दा हल वल नूं तुरना चाहिए और भारत सरकार जिहड़ी आ उह इस हल नूं छेती कढ़ना चाहुंदी। इस किसानां दे शांतमई अंदोलन दे उत्ते पाबंदियां लगाईआं जा रहीआं, जिस तरीके हरियाणे दे सारे बॉर्डर जिहड़े आ उह सील कीते जा रहे आ, ये बहुत ही एक मंदभागा ते अनडेमोक्रेटिक स्टैप है। मैं महसूस करदा कि केंद्र सरकार जिहड़ा शांतमई अंदोलन चल रहा किसानां दा बड़े लंबे समय तो, उन्हूं धक्के दे नाल गलत दिशा दे विच धक्कण दी कोशिश कर रही है। दोनों नाकियां दे विच दी साडी आपदी असैसमेंट है कि 2 लाख बंदा असीं इस मोर्चे च शामिल करना, साडी यूनियन जने असीं लगभग इहदे च 2 लाख दे विच 26,000 औरतां दी शमूलियत दा साडा टीचा है। ਵੱਡਾ ਸਵਾਲ ਇਸ ਡਿਬੇਟ ਵਿੱਚ ਜਿਹੜਾ ਅਸੀਂ ਪੁੱਛਾਂਗੇ ਉਹ ਸਵਾਲ ਇਹ ਪੁੱਛਿਆ ਜਾਵੇਗਾ, ਕਿਸਾਨਾਂ ਦਿੱਲੀ ਕੂਚ ਨਾਲ ਟਕਰਾਅ ਵਾਲੇ ਹਾਲਾਤਾਂ ਨੂੰ ਕਿਵੇਂ ਟਾਲਿਆ ਜਾਵੇਗਾ। ਇਸ ਸਵਾਲ 'ਤੇ ਬਹਿਸ ਹੋ ਗਈ, ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਦਾ ਤਾਰੁਫ ਕਰਾ ਰਿਹਾ। ਹਰਮੀਤ ਸਿੰਘ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਅਤੇ ਇਹ ਸੂਬਾ ਪ੍ਰਧਾਨ ਨੇ, ਅਤੇ ਹਰਮੀਤ ਸਿੰਘ ਕਾਦੀਆਂ ਹਰੇ ਜਥੇਬੰਦੀ ਵੀ ਇਸ ਅੰਦੋਲਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਰਹੀ, ਇਸ ਕਰਕੇ ਇਹਨਾਂ ਨੂੰ ਸੱਦਿਆ। ਕਾਦੀਆਂ ਜੀ ਬਹੁਤ ਸਵਾਗਤ ਹੈ ਸਰ ਤੁਹਾਡਾ। ਅਵਤਾਰ ਸਿੰਘ ਮੰਡ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਹੈ, ਅਤੇ ਜਿਨ੍ਹਾਂ ਨੇ ਪਹਿਲਾਂ 3 ਕੇਂਦਰੀ ਮੰਤਰੀਆਂ ਨੇ ਬੈਠਕ ਕੀਤੀ ਆ, ਉਹਨਾਂ ਵਿੱਚੋਂ 1 ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਰਾਣਾ ਨੇ ਨੇੜਤਾ, ਅਤੇ ਇਸ ਤੋਂ ਪਹਿਲਾਂ
ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹਿ ਚੁੱਕੇ ਆ ਅਤੇ ਜ਼ਿਲ੍ਹਾ ਕਪੂਰਥਲਾ ਭਾਜਪਾ ਦੇ ਜਨਰਲ ਸਕੱਤਰ ਦੇ ਅਹੁਦੇ 'ਤੇ ਰਹਿ ਚੁੱਕੇ, ਇਸ ਕਰਕੇ ਨੂੰ ਸਦਾ ਅਵਤਾਰ ਸਿੰਘ ਮਾਨ, ਤੁਹਾਡਾ ਵੀ ਬਹੁਤ ਸਵਾਗਤ ਹੈ। ਦੋ ਮਹਿਮਾਨ ਹੋਰ ਆ ਸਾਡੇ ਨਾਲ, ਪ੍ਰਿਤਪਾਲ ਸਿੰਘ ਬਲੀਵਾਲ ਕਾਂਗਰਸ ਤੋਂ ਨੇ, ਰਾਜੀਵ ਗੁਦਾਰਾ ਸਵਰਾਜ ਇੰਡੀਆ ਤੋਂ, ਉਹ ਵੀ ਸਾਡੇ ਨਾਲ ਮੌਜੂਦ ਹੋਣਗੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਸਵਾਲ ਅਵਤਾਰ ਸਿੰਘ ਮਾਨ ਤੁਹਾਨੂੰ ਕਰਨਾ ਚਾਹੂੰਗਾ। ਅਵਤਾਰ ਸਿੰਘ ਮੰਟ, ਕਿਸਾਨਾਂ ਦੇ ਦਿੱਲੀ ਕੂਚ ਤੋਂ ਘਬਰਾ ਗਈ ਹੈ ਸਰਕਾਰ? ਨਹੀਂ ਸਰ, ਐਸਾ ਨਹੀਂ ਹੈ, ਘਬਰਾਉਣ ਦੀ ਗੱਲ ਨਹੀਂ ਹੈ। ਕਿਤੇ ਨਾ ਕਿਤੇ ਜਿਹੜਾ ਆਪਾਂ ਸੁਣਦੇ ਹੀ ਆ ਤੇ ਪੜ੍ਹਿਆ ਵੀ ਆ ਸਾਰਿਆਂ ਪੇਪਰਸ ਵੀ ਆ, ਤੇ ਕਿਤੇ ਨਾ ਕਿਤੇ ਕਰੋਨਾ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਦਿੱਲੀ ਦੇ ਵਿੱਚ ਆ ਰਹੀ ਆ, ਜਿਹਦੇ ਕਾਰਨ ਚਾਹੁੰਦੀ ਆ ਦਿੱਲੀ ਸਰਕਾਰ ਵੀ, ਔਰ ਬਾਕੀ ਆਪਾਂ ਦੇਖਿਆ ਅੱਜ ਪ੍ਰਧਾਨ ਮੰਤਰੀ ਜੀ ਨੇ ਵੀ ਵੱਖ ਵੱਖ ਸਟੇਟਾਂ ਦੇ ਮੁੱਖ ਮੰਤਰੀਆਂ ਨਾਲ ਮੀਟਿੰਗ ਕੀਤੀ ਆ ਕਰੋਨਾ ਨੂੰ ਲੈ ਕੇ। ਮਾਨ ਸਾਹਿਬ, ਉਹਦੇ ਵਿੱਚ ਮਾਨ ਸਾਹਿਬ ਮਾਫ ਕਰਨਾ, ਮੈਂ ਕਿਸਾਨਾਂ ਦਾ ਸਵਾਲ ਤੁਹਾਡੇ ਅੱਗੇ ਰੱਖ ਰਿਹਾ ਸਰ। ਕਿਸਾਨ ਕਹਿੰਦੇ ਆ ਬਿਹਾਰ ਚੋਣਾਂ ਹੁੰਦੀਆਂ ਕਰੋਨਾ ਪਾਸੇ ਹੋ ਜਾਂਦਾ, ਦੁਸ਼ਯੰਤ ਚੌਟਾਲਾ ਹਰਿਆਣਾ ਦੇ ਵਿੱਚ ਰੈਲੀ ਕਰਦੇ ਆ ਉਦੋਂ ਕਰੋਨਾ ਨਹੀਂ ਹੁੰਦਾ ਗਾ, ਜਦੋਂ ਬੀਜੇਪੀ ਜਸ਼ਨ ਮਨਾਉਂਦੀ ਉਦੋਂ ਕਰੋਨਾ ਨਹੀਂ ਹੁੰਦਾ ਗਾ, ਜਦੋਂ ਕਿਸਾਨ ਦਿੱਲੀ ਵੱਲ ਜਾਣ ਉਦੋਂ ਕਰੋਨਾ ਆ ਜਾਂਦਾ। ਅਵਤਾਰ ਸਿੰਘ ਮਾਨ, ਨਹੀਂ ਸੈਕਿੰਡ ਥਿੰਗ ਇਹ ਵੀ ਹੈ ਜੀ ਵੀ ਕਿਤੇ ਨਾ ਕਿਤੇ ਜਿਹੜਾ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈਗੀ ਆ ਉਹਦੇ ਕਰਕੇ ਵੀ ਮੈਂ ਸਮਝਦਾ ਵੀ ਹਰਿਆਣਾ ਸਰਕਾਰ ਨੇ ਵੀ ਸਟੈਪਸ ਲਏ ਆ ਔਰ ਦਿੱਲੀ ਸਰਕਾਰ ਵੀ ਸਟੈਪਸ ਲੈ ਰਹੀ ਆ। ਕਾਰਨ ਕੀ ਆ, ਆਪਾਂ ਦੇਖਦੇ ਹਾਂ ਜੀ ਦਿੱਲੀ ਦੇ ਵਿੱਚ ਜਿਹੜੀਆਂ ਹੈਵੀ ਵਹੀਕਲਸ ਆ ਉਹ ਦਿਨ ਵੇਲੇ ਪ੍ਰਵੇਟਡ ਹੁੰਦੇ ਆ ਔਰ ਏਡੀਆਂ ਟਰਾਲੀਆਂ ਟ੍ਰੇਡਰ ਚਲੇ ਜਾਣਾ ਕਿਤੇ ਨਾ ਕਿਤੇ ਸਾਰੀ ਦਿੱਲੀ ਜਿਹੜੀ ਆ ਉਹ ਡਿਸਟਰਬ ਹੋ ਸਕਦੀ ਸੀ, ਜਿਹਦੇ ਕਾਰਨ ਮੈਂ ਸਮਝਦਾ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਵੀ ਹਰਿਆਣਾ ਸਰਕਾਰ ਨੇ। ਦੋ ਚੀਜ਼ਾਂ ਸਰ, ਮੰਡ ਸਾਹਿਬ ਦੋ ਚੀਜ਼ਾਂ ਲਾਅ ਐਂਡ ਆਰਡਰ ਨੂੰ ਮੈਨੂੰ ਥੋੜ੍ਹਾ ਜਿਹਾ ਸਮਝਾ ਦਿਓ ਸਰ, ਮੈਨੂੰ ਘੱਟ ਸਮਝ ਆ। ਇੱਕ ਤਾਂ ਲਾਅ ਐਂਡ ਆਰਡਰ ਹੁੰਦਾ ਜਦੋਂ ਅੰਦੋਲਨ ਆ ਜਿਹੜਾ ਉਹ ਹਿੰਸਕ ਹੋ ਜਾਵੇ, ਜਦੋਂ ਕੋਈ ਜਾਲੀਆਂ ਪੱਟਣ ਲੱਗ ਪਵੇ, ਕੋਈ ਅੱਗ ਲਾਉਣ ਲੱਗ ਪਵੇ, ਕੋਈ ਟਾਇਰ ਸਾੜਨ ਲੱਗ ਪਵੇ। ਇੱਕ ਉਹ ਹੁੰਦਾ ਸਰ ਲਾਅ ਐਂਡ ਆਰਡਰ, ਇੱਕ ਉਹ ਹੁੰਦਾ ਸਰ ਜੋ ਟ੍ਰੈਫਿਕ ਜਾਮ ਹੋ ਜਾਂਦਾ। ਸਰ ਤੁਸੀਂ ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ? ਦੇਖੋ ਕਿਤੇ ਨਾ ਕਿਤੇ ਇਨਕਨਵੀਨੀਅੰਸ ਜਿਹੜੀ ਹੈਗੀ ਆ ਆਪਾਂ ਉਹਦੀ ਗੱਲ ਕਰਦੇ ਹਾਂ ਵੀ ਦਿੱਲੀ ਪੂਰੀ ਦੀ ਪੂਰੀ ਇਨਕਨਵੀਨੀਅੰਟ ਹੋ ਜਾਣੀ ਆ ਜੇਕਰ ਆਪਾਂ ਇੰਨੀਆਂ ਲਾਮ ਲਸ਼ਕਰ ਟਰਾਲੀਆਂ ਟ੍ਰੇਡਰ ਜਿਹੜੇ ਆ ਦਿੱਲੀ ਦੇ ਵਿੱਚ ਵੜ ਜੂਗੇ। ਔਰ ਮੇਰੇ ਹਿਸਾਬ ਨਾਲ ਜੇ ਜਿੱਦਾਂ ਇਹਨਾਂ ਦੇ ਗ੍ਰਾਹਕਾਂ ਨੇ ਕਿਹਾ ਵੀ 2 ਲੱਖ ਬੰਦਾ ਸਾਡਾ ਜਾਣਾ, ਤੇ 2 ਲੱਖ ਕੱਢਣ ਨੂੰ ਵੀ ਮੇਰੇ ਹਿਸਾਬ ਨਾਲ ਹਫ਼ਤਾ ਲੱਗ ਜਾਣਾ ਮੁੜ ਕੇ ਟ੍ਰੇਡਰ ਟਰਾਲੀਆਂ ਨੂੰ ਉੱਥੋਂ, ਜਿਹਦੇ ਕਰਕੇ ਇਨਕਨਵੀਨੀਅੰਸ ਜਿਹੜੀ ਆ ਪ੍ਰੋਪਰ ਦਿੱਲੀ ਦੇ ਵਿੱਚ ਹੋ ਸਕਦੀ ਹੈ। ਜਿਹੜੀ ਕਿਸਾਨਾਂ ਨੂੰ ਇਨਕਨਵੀਨੀਅੰਸ ਹੋ ਰਹੀ ਆ ਸਰ, ਉਹ ਸਰਕਾਰ ਨੂੰ ਯਾਦ ਨਹੀਂ? ਸਰਕਾਰ ਦੇ ਬਿਲਕੁਲ ਧਿਆਨ ਦੇ ਵਿੱਚ ਹੈ ਵੀ ਉਹਦੇ ਮੱਦੇ ਨਜ਼ਰ ਹੀ ਜਿਹੜੀ 3 ਤਰੀਕ ਦੀ ਮੀਟਿੰਗ ਜਿਹੜੀ ਦੁਬਾਰਾ ਰੀਕਾਲ ਕੀਤੀ ਗਈ ਆ, ਔਰ ਪਹਿਲੀ ਵੀ 7 ਘੰਟੇ ਆਪਾਂ ਇਹਨਾਂ ਨੇ ਇਹਨਾਂ ਮੰਤਰੀਆਂ ਨੇ ਸਾਰੇ ਵਿਚਾਰ ਸੁਣੇ ਔਰ ਸੁਖਾਮੀ ਮੀਟਿੰਗ ਹੋਈ ਸੀ, ਔਰ ਉਮੀਦ ਰੱਖਦੇ ਹਾਂ ਵੀ 3 ਤਰੀਕ ਵਾਲੀ ਵੀ ਸੁਖਾਮੀ ਹੋਵੇ ਔਰ ਉਹਦੇ ਵਿੱਚ ਹੱਲ ਵੀ ਨਿਕਲੇ। ਜੇ ਸਰ ਸਰਕਾਰ ਸੁਹਿਰਦ ਹੋਵੇ ਸਰ, ਅੱਜ ਹੀ ਸੱਦ ਲੈਂਦੀ ਕਿਸਾਨਾਂ ਨੂੰ? ਦੇਖੋ ਸਰਕਾਰ ਇਹਨਾਂ ਨੇ ਸਾਰੇ ਕਿਤੇ ਖਬਰਾਂ ਇਹ ਚੱਲ ਰਹੀਆਂ ਹੈ ਕਿ ਤੁਹਾਡਾ ਦਿੱਲੀ ਕੂਚ ਆ ਜਿਹੜਾ ਉਹਦੇ 'ਤੇ ਬ੍ਰੇਕ ਲੱਗਣ ਵਾਲੀ ਹੈ। ਹਰਮੀਤ ਸਿੰਘ ਕਾਦੀਆ, ਪਹਿਲਾਂ ਦਾ ਸਪਸ਼ਟੀਕਰਨ ਦੇ ਦਿਓ ਪਲੀਜ਼। ਜਿਹੜੀ ਇਹ ਬ੍ਰੇਕ ਲੱਗਣ ਵਾਲੀ ਹੈ 13 ਤਰੀਕ ਨੂੰ ਹੀ ਸਾਫ਼ ਹੋ ਗਈ ਸੀ, ਜਦੋਂ 13 ਤਰੀਕ ਨੂੰ 7 ਘੰਟੇ ਮੀਟਿੰਗ ਕਰਕੇ ਅਸੀਂ ਨੀਚੇ ਆਏ ਸੀ, ਜਿਹੜਾ ਦੁਸਹਿਰਾ ਗਰਾਊਂਡ 'ਚ ਅਸੀਂ ਪਰਮਿਸ਼ਨ ਲਿੱਤੀ ਸੀ ਕਰਨ ਨੂੰ ਦਿੱਲੀ, ਜਦ ਹੀ ਇਹਨਾਂ ਨੇ ਮੇਲ ਕਰਕੇ ਸਾਡੀ ਪਰਮਿਸ਼ਨ ਕੈਂਸਲ ਕਰਤੀ ਸੀ, ਜਦੋਂ ਇਹਨਾਂ ਨਾਲ ਬੇਸਿੱਟਾ ਨਿਕਲ ਗਈ ਜਿਹਨੂੰ ਕਹਿੰਦੇ 7 ਘੰਟੇ ਇਹਨਾਂ ਦੇ ਮੰਤਰੀ ਬੈਠੇ ਰਹੇ, ਪਰ ਇਹਨਾਂ ਨੇ ਜਦ ਹੀ ਕਾਰਵਾਈਆਂ ਆਪਣੀਆਂ ਸ਼ੁਰੂ ਕਰਤੀਆਂ ਸੀ ਉਦੋਂ ਹੀ ਸਾਨੂੰ ਪਤਾ ਲੱਗਣ ਲੱਗ ਗਿਆ ਸੀ ਵੀ ਦਿੱਲੀ ਇਹਨਾਂ ਨੇ ਦੁਸਹਿਰਾ ਗਰਾਊਂਡ ਦੀ ਸਾਡੀ ਪਰਮਿਸ਼ਨ ਤੋਂ ਕੈਂਸਲ ਕਰਤੀ ਵੀ ਇਹ ਸਾਡੇ ਅੰਦੋਲਨ ਨੂੰ ਡੀਰੇਲ ਕਰਨਗੇ, ਇਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ। ਜੇ ਹੁਣ ਗੱਲ ਕਰਦੇ ਹਾਂ ਮੀਟਿੰਗ ਦੀ, ਮੀਟਿੰਗ 13 ਤਰੀਕ ਤੋਂ ਪਹਿਲਾਂ ਦੀ ਕਾਲ ਦਿੱਤੀ ਹੋਈ ਹੈ ਜੀ, 26 ਤਰੀਕ ਦੀ, ਇਹ ਅੱਜ ਨਹੀਂ ਦਿੱਤੀ, ਕੱਲ੍ਹ ਨਹੀਂ ਦਿੱਤੀ, ਹਫ਼ਤਾ ਪਹਿਲਾਂ ਨਹੀਂ ਦਿੱਤੀ, 13 ਤੋਂ ਪਹਿਲਾਂ ਦੀ ਕਾਲ ਆ। 10 ਤਰੀਕ ਮੀਟਿੰਗ ਹੋਈ ਸੀ, ਉਹਦੇ 'ਚ ਕਾਲ ਦਿੱਤੀ ਗਈ ਸੀ ਵੀ ਆਹ 26 ਤਰੀਕ ਨੂੰ ਅਸੀਂ ਦਿੱਲੀ ਦਾ ਘਰਾਓ ਐਲਾਨ ਕਰਾਂਗੇ, ਤੇ ਉਸ ਤੋਂ ਬਾਅਦ 13 ਨੂੰ ਮੀਟਿੰਗ ਕਰਨ ਤੋਂ ਬਾਅਦ ਜਿਹੜੀ 21 ਦੀ ਮੀਟਿੰਗ ਆ ਉਹਦੀ ਕੋਈ ਕਾਲ ਨਹੀਂ। ਜਿਹੜੀ 21 ਦੀ ਮੀਟਿੰਗ ਦੀ ਗੱਲ ਕਰ ਰਹੇ ਆ ਉਹ ਪੰਜਾਬ ਸਰਕਾਰ ਨੇ ਜ਼ਰੂਰ ਬੁਲਾਈ ਆ, ਸੈਂਟਰ ਨੇ ਕੋਈ ਮੀਟਿੰਗ ਨਹੀਂ ਬੁਲਾਈ ਉਹਦੇ ਵਿੱਚ। ਹੁਣ ਜਦੋਂ ਕਿਸਾਨ ਘਰਾਂ ਤੋਂ ਆਪਣੇ ਡੱਡ ਟਾਲੀਆਂ ਤੁਰ ਪਏ ਨੇ, ਹੁਣ ਇਹ ਉਸ ਨੂੰ ਅੰਦੋਲਨ ਨੂੰ ਖਰਾਬ ਕਰਨ ਲਈ ਆਪਣੀਆਂ ਖਬਰਾਂ ਵੀ ਦਿੱਲੀ ਰੋਕ ਰਿਹਾ ਜਾਂ ਹਰਿਆਣਾ ਰੋਕ ਰਿਹਾ, ਸਾਨੂੰ ਉਹਦੇ ਨਾਲ ਰੋਕਣਾ ਕੁਛ ਨਹੀਂ, ਸਾਨੂੰ ਪਹਿਲਾਂ ਹੀ ਪਤਾ ਵੀ ਇਹਨਾਂ ਨੇ ਸਾਡਾ ਅੰਦੋਲਨ ਕਰਨਾ। ਪਰ ਜਿਹੜੀ ਤੁਹਾਡੇ ਵਾਲੀ ਗੱਲ ਆ ਵੀ ਇਹ ਅੰਦੋਲਨ ਸ਼ਾਂਤਮਈ ਆ, ਇਹਨੇ ਆਪਣਾ ਸਬੂਤ ਵੀ ਦੇਤਾ, ਤੇ ਤੁਹਾਨੂੰ ਸਾਹਮਣੇ ਮੈਂ ਪਹਿਲਾਂ ਹੀ 2 ਦਿਨ ਪਹਿਲਾਂ, ਵੈਸੇ ਬਹੁਤ ਵੱਡਾ ਉਹ ਕਿਹੜਾ ਹੁੰਦਾ ਵੀ 2 ਦਿਨ ਪਹਿਲਾਂ ਹੀ ਦੱਸ ਦਵਾਂ ਵੀ 2 ਦਿਨ ਬਾਅਦ ਵੀ ਤੁਸੀਂ ਕਹੋਗੇ ਵੀ ਐਡੇ ਵੱਡੇ ਲਾਮ ਲਕਸ਼ਰ ਜਿਹੜਾ ਇਹ ਦੱਸ ਰਹੇ ਨੇ ਵੀ ਬਹੁਤ ਵੱਡੇ ਲਾਮ ਲਕਸ਼ਰ ਨਾਲ ਕਿਸਾਨ ਜਾ ਰਿਹਾ, ਇਹ ਸਾਰੇ ਦਾ ਸਾਰਾ ਸ਼ਾਂਤਮਈ ਤਰੀਕੇ ਨਾਲ ਜਾਊਗਾ ਤੇ ਜਿੱਥੇ ਰੋਕਿਆ ਜਾਊਗਾ ਉੱਥੇ ਹੀ ਅੱਡਾ ਲਾ ਕੇ ਪੱਕੇ ਬੈਠਿਆ ਜਾਊਗਾ। ਚਲੋ ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਲਵਾਂ ਸਰ, ਤੁਹਾਡੇ ਅੰਦੋਲਨ ਤੇ ਤੁਸੀਂ ਕਹਿੰਦੇ ਬ੍ਰੇਕ ਨਹੀਂ ਲੱਗੂਗੀ, ਮੈਨੂੰ ਇੱਕ ਬ੍ਰੇਕ ਲੈਣੀ ਪੈਣੀ ਆ, ਪਰ ਇਸ ਬ੍ਰੇਕ ਤੋਂ ਬਾਅਦ ਸਵਾਲ ਇਹ ਹੋਵੇਗਾ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹ ਵੱਖਰੇ ਰਾਹ 'ਤੇ ਕਿਉਂ ਤੁਰਦੀਆਂ ਪਈਆਂ ਨੇ? ਇਸ ਸਭ ਦੇ ਨਾਲ ਸਵਾਲ ਇਹ ਵੀ ਹੋ ਗਿਆ ਕਿ ਹਰਿਆਣਾ ਦੇ ਵਿੱਚ ਜਿਸ ਤਰੀਕੇ ਨਾਲ ਸਖਤੀ ਕੀਤੀ ਜਾ ਰਹੀ ਹੈ ਉਹਦਾ ਮਤਲਬ ਕੀ ਸਮਝ ਆ ਰਿਹਾ।
ਵੱਡਾ ਸਵਾਲ ਸੀ ਇਹ ਪੁੱਛ ਰਹੇ ਇਸ ਡਿਬੇਟ ਵਿੱਚ ਕਿਸਾਨਾਂ ਦਿੱਲੀ ਕੂਚ ਨਾਲ ਟਕਰਾਅ ਵਾਲੇ ਹਾਲਾਤਾਂ ਨੂੰ ਕਿਵੇਂ ਟਾਲਿਆ ਜਾ ਸਕੇਗਾ, ਇਸ ਸਵਾਲ 'ਤੇ ਅਸੀਂ ਚਰਚਾ ਕਰ ਰਹੇ ਹਾਂ। ਗੁਰਦਾਰਾ ਸਾਹਿਬ ਸਵਾਲ ਬਹੁਤ ਛੋਟੇ ਹੋਣਗੇ ਅਤੇ ਕੋਸ਼ਿਸ਼ ਕਰਿਓ ਜਵਾਬ ਵੀ ਛੋਟੇ ਦਿਓ ਤਾਂ ਬਿਹਤਰ ਹੋਵੇਗਾ। ਅਰਜੀ ਗੁਰਦਾਰਾ ਜੀ, ਮੇਰਾ ਸਵਾਲ ਬੜਾ ਸਿੱਧਾ, ਹਰਿਆਣਾ ਦੇ ਵਿੱਚੋਂ ਸਰ ਕਿਸਾਨ ਜਿਹੜੇ ਚੱਕੇ ਗਏ ਆ ਜਾਂ ਕਿਸਾਨ ਡਿਟੇਨ ਕੀਤੇ ਗਏ ਆ ਜਾਂ ਅਰੈਸਟ ਕੀਤੇ ਗਏ ਆ, ਉਹ ਸਰ ਬਹੁਤ ਹਿੰਸਕ ਕਿਸਾਨ ਸੀਗੇ ਵੀ ਉਹਨਾਂ ਨੇ ਉਤਪਾਦ ਮਚਾ ਦੇਣਾ ਸੀ, ਉੱਥੇ ਕੀ ਕਰਨਾ ਸੀ ਉਹਨਾਂ ਨੇ? ਗੁਰਦਾਰਾ ਸਾਹਿਬ, ਸਰ ਸਰਸੇ ਜ਼ਿਲ੍ਹੇ ਦੇ ਵਿੱਚ ਦੁਸ਼ਯੰਤ ਚੌਟਾਲੇ ਦੇ ਘਰ ਦੇ ਬਾਹਰ 50 ਦਿਨ ਤੋਂ ਪੱਕਾ ਮੋਰਚਾ ਚੱਲ ਰਿਹਾ ਹੈ। ਇੱਕ ਦਿਨ ਵੀ ਸੜਕ ਨਹੀਂ ਰੋਕੀ ਉਹਨਾਂ ਨੇ, ਕੋਈ ਹਿੰਸਕ ਗੱਲ ਨਹੀਂ ਹੋਈ, ਕਿਤੇ ਕਿਸੇ ਨੂੰ ਇਨਕਨਵੀਨੀਅੰਸ ਨਹੀਂ ਹੋਈ। ਸਰਸੇ ਤੋਂ ਡਵਾਲੀ ਜਾਈਏ ਖੂਹੀਆਂ ਮਲਕਾਣਾ ਕੋਲ ਟੋਲ ਪਲਾਜ਼ਾ ਦੇ ਨਾਲ ਧਰਨਾ ਚੱਲ ਰਿਹਾ ਸੀ, ਉਹਨੂੰ ਵੀ ਕਰੀਬ 30 ਦਿਨ ਹੁਣ ਜਾ ਰਹੇ ਨੇ, ਉੱਥੇ ਵੀ ਕੋਈ ਅਜਿਹੀ ਗੱਲ ਨਹੀਂ ਹੋਈ ਸੀ, ਦੋਵੇਂ ਥਾਂ ਤੋਂ ਰਾਤ ਬੰਦੇ ਚੁੱਕ ਲਿੱਤੇ ਗਏ। ਗੁਰਦਾਰਾ ਸਾਹਿਬ, ਸਰ ਗੁਰਦਾਰਾ ਸਾਹਿਬ, ਸਰ ਛੋਟੂ ਰਾਮ ਨੂੰ ਕਿਉਂ ਨਹੀਂ ਯਾਦ ਕਰਾਇਆ ਤੁਸੀਂ ਅੱਜ ਉਹਨਾਂ ਨੂੰ? ਸਰ ਮੈਂ ਬਿਲਕੁਲ ਉਹ ਯਾਦ ਕਰਨ ਜਾ ਰਿਹਾ ਸੀ ਕਿ ਸਰਕਾਰ ਜਿਸ ਤਰ੍ਹਾਂ ਦੇ ਵਾਅਦੇ ਕਰਦੀ ਹੈ, ਇਹ ਵੀ ਯਾਦ ਰੱਖਣਾ ਚਾਹੀਦਾ ਕਿ ਇਹਨਾਂ ਦੇ ਇੱਕ MP ਛੋਟੂ ਰਾਮ ਦੇ ਪਰਿਵਾਰ ਦੇ ਵਿੱਚੋਂ ਆਉਂਦਾ ਹੈ। ਵੀਰੇਂਦਰ ਸਿੰਘ ਦਾ ਮੁੰਡਾ ਵਿਜੇਂਦਰ ਸਿੰਘ MP ਹੈਗਾ, ਵੀਰੇਂਦਰ ਸਿੰਘ ਇਹਨਾਂ ਦੇ ਜਿਹੜੇ ਨਾਤੇ ਨੇ ਛੋਟੂ ਰਾਮ ਦੇ, ਉਹ ਵੀ ਇਹਨਾਂ ਦੇ ਲੀਡਰ ਨੇ, ਬਾਰ ਬਾਰ ਉਹਨਾਂ ਦੀ ਗੱਲ ਕਰਦੇ ਨੇ। ਪਰ ਅਸਲ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦਾ ਕਿਸਾਨੀ ਨੂੰ ਉਜਾੜਨ ਦੀ ਬਜਾਏ ਜਿਹੜੇ ਕਾਰਪੋਰੇਟ ਨੇ ਉਹਨਾਂ ਨਾਲ ਪ੍ਰੇਮ ਇੰਨਾ ਜ਼ਿਆਦਾ ਹੈ ਕਿ ਉਹ ਛੋਟੂ ਰਾਮ ਹੋਵੇ ਜਾਂ ਪੂਰੇ ਦੇਸ਼ ਦਾ ਕਿਸਾਨ ਹੋਵੇ, ਉਹਨਾਂ ਨੂੰ ਚੇਤੇ ਰੱਖ ਨਹੀਂ ਪਾ ਰਹੀ ਹੈ, ਰੱਖ ਨਹੀਂ ਰਹੀ ਹੈ। ਇਸ ਕਰਕੇ ਲੋਕਾਂ ਨੂੰ ਸ਼ਾਂਤੀਪੂਰਨ ਤਰੀਕੇ ਨਾਲ ਅੰਦੋਲਨ ਕਰਨ ਤੋਂ ਰੋਕਣ ਵਾਸਤੇ ਹਰਿਆਣਾ ਦੇ ਵਿੱਚ ਇਸ ਤਰ੍ਹਾਂ ਦੀ ਦਮਨਕਾਰੀ ਨੀਤੀ ਅਪਣਾਈ ਹੈ। ਤੁਹਾਨੂੰ ਯਾਦ ਹੋਏਗਾ ਇਸ ਤੋਂ ਪਹਿਲਾਂ ਵੀ ਪਿਪਲੀ ਦੇ ਵਿੱਚ ਕਿਸ ਤਰ੍ਹਾਂ ਦੀ ਸਰਕਾਰ ਨੇ ਹਰਕਤ ਕੀਤੀ ਸੀ, ਲੋਕਾਂ ਨੂੰ ਤੇ ਲਾਠੀਆਂ ਬਰਸਾਈਆਂ ਸੀ। ਸਰਸੇ ਦੇ ਵਿੱਚ 6 ਅਕਤੂਬਰ ਨੂੰ ਜਦੋਂ ਦੁਸ਼ਯੰਤ ਚੌਟਾਲੇ ਦੇ ਘਰ ਵੱਲ ਮਾਰਚ ਕੀਤਾ ਤੇ ਉੱਥੇ ਵੀ ਸ਼ਾਂਤੀਪੂਰਨ ਅੱਗੇ ਵਧ ਰਹੇ ਲੋਕਾਂ ਦੇ ਉੱਤੇ ਪੁਲਿਸ ਨੇ ਕਿਸ ਤਰ੍ਹਾਂ ਦੇ ਪਾਣੀ ਦੀ ਬੌਛਾਰਾਂ ਛੱਡੀਆਂ, ਗੈਸ ਦੇ ਗੋਲੇ ਛੱਡੇ। ਇਹ ਲਗਾਤਾਰ ਹਰਿਆਣਾ ਸਰਕਾਰ ਦਾ ਤੇ ਹਰਿਆਣਾ ਸਰਕਾਰ ਹੀ ਕਿਉਂ, ਹਰਿਆਣਾ ਸਰਕਾਰ BJP ਸਰਕਾਰ ਦੇ ਜਿਹੜੇ ਕੇਂਦਰ ਹੈ ਉਹਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ। ਇਹ ਅਲੋਕਤਾਂਤਰਿਕ ਕਦਮ ਨੇ, ਕਿਸਾਨਾਂ ਦੇ ਸਿਰਫ ਅਲੋਕਤਾਂਤਰਿਕ ਤਰੀਕੇ ਨਾਲ ਪਹਿਲਾਂ ਕਾਨੂੰਨ ਬਣਾਏ ਗਏ, ਆਰਡੀਨੈਂਸ ਲਿਆ ਕੇ ਤੇ ਇਸ ਤਰ੍ਹਾਂ ਛੁੱਪ ਕੇ, ਉਸ ਤੋਂ ਬਾਅਦ ਹੁਣ ਅਲੋਕਤਾਂਤਰਿਕ ਤਰੀਕੇ ਨਾਲ ਕਿਸਾਨਾਂ ਨੂੰ ਬੋਲਣ ਤੋਂ ਵੀ ਰੋਕਿਆ ਜਾ ਰਿਹਾ ਹੈ। ਪਰ ਇਸ ਦੇਸ਼ ਦਾ ਕਿਸਾਨ ਇਕੱਠਾ ਹੋ ਕੇ ਲਗਾਤਾਰ ਅੱਗੇ ਵਧੇਗਾ, ਸੰਘਰਸ਼ ਜਾਰੀ ਰਹੇਗਾ। ਠੀਕ ਹੈ ਗੁਰਦਾਰਾ ਸਾਹਿਬ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ। ਹੁਣ ਹਰਿਆਣਾ ਦਾ ਕਿਸਾਨ ਦਿੱਲੀ ਤੱਕ ਨਹੀਂ ਪਹੁੰਚ ਸਕੇਗਾ ਕਿਉਂਕਿ ਪੰਜਾਬ ਦੇ ਕਿਸਾਨ ਨੂੰ ਰੋਕਣ ਦੇ ਪੂਰੇ ਬੰਦੋਬਸਤ ਕਰ ਲਏ ਆ ਸਰਕਾਰ ਨੇ? ਸਰ ਸਰਕਾਰ ਨੇ ਤਾਂ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਪੰਜਾਬ ਤੇ ਹਰਿਆਣਾ ਦੀ ਜਿਹੜੀ ਬਾਰਡਰ ਹੈ ਉੱਥੇ ਪੰਜਾਬ ਦੇ ਕਿਸਾਨਾਂ ਨੂੰ ਰੋਕਿਆ ਜਾਏਗਾ, ਤੇ ਹਰਿਆਣਾ ਦੇ ਕਿਸਾਨਾਂ ਨੂੰ ਵੀ ਉਹਨਾਂ ਨੇ ਕਿਹਾ ਦਿੱਲੀ ਤੋਂ ਪਹਿਲਾਂ ਹਰ ਜ਼ਿਲ੍ਹੇ ਦੇ ਵਿੱਚ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ। ਪਰੰਤੂ ਪੰਜਾਬ ਦੇ ਕਿਸਾਨ ਦੀ ਤਰ੍ਹਾਂ ਉਹ ਪ੍ਰੇਰਣਾ ਲੈ ਕੇ, ਉਸ ਤੋਂ ਇੱਕ ਵਿਸ਼ਵਾਸ ਲੈ ਕੇ ਹਰਿਆਣਾ ਦੇ ਕਿਸਾਨ ਵੀ ਡਟੇ ਤੇ ਸੜਕਾਂ 'ਚ ਆ ਰਹੇ ਨੇ, ਲੋਕੀ ਤਿਆਰੀ ਕਰ ਰਹੇ ਨੇ, ਲੋਕ ਤੁਰਨਗੇ, ਦਿੱਲੀ ਪਹੁੰਚਣਗੇ। ਠੀਕ ਹੈ, ਜੇ ਦਿੱਲੀ ਨਹੀਂ ਪਹੁੰਚਣ ਦਿੱਤਾ ਗਿਆ, ਜਿਵੇਂ ਕਾਦੀਆਨ ਸਾਹਿਬ ਨੇ ਕਿਹਾ, ਸੰਘਰਸ਼ ਸਮਿਤੀ ਦਾ ਫੈਸਲਾ ਹੈ ਕਿ ਜਿੱਥੇ ਰੋਕਿਆ ਜਾਏਗਾ ਉੱਥੇ ਸ਼ਾਂਤੀਪੂਰਨ ਤਰੀਕੇ ਨਾਲ ਬਹਿ ਜਾਣਗੇ। ਤੇ ਜਿਹੜਾ BJP ਦਾ ਤੇ ਜਿਹੜਾ ਆਰਗੂਮੈਂਟ ਸੀਗਾ ਕਿ ਇਨਕਨਵੀਨੀਅੰਸ ਦਿੱਲੀ ਦੇ ਲੋਕਾਂ ਨੂੰ ਨਾ ਹੋਵੇ, ਫਿਰ ਇਹ ਸੋਚਣ ਕਿ ਹਰਿਆਣਾ ਤੇ ਪੰਜਾਬ ਦੇ ਲੋਕਾਂ ਦੀ ਇਨਕਨਵੀਨੀਅੰਸ ਦੇ ਕਿਸਾਨ ਦੀ ਇਨਕਨਵੀਨੀਅੰਸ ਦੀ ਚਿੰਤਾ ਕਿਉਂ ਨਹੀਂ ਇਹਨਾਂ ਨੂੰ? ਠੀਕ ਹੈ ਬਲੀਵਾਲ ਜੀ, ਸਰ ਕਾਂਗਰਸ ਦੀ ਸਟੇਟਮੈਂਟ ਸਟੇਟ ਵੱਲੋਂ ਮੇਰੇ ਕੋਲ ਹਜੇ ਤੱਕ ਨਹੀਂ ਪਹੁੰਚੀ ਬਲੀਵਾਲ ਜੀ, ਹਾਲਾਂਕਿ ਰਣਦੀਪ ਸੂਰਜੇਵਾਲਾ ਹਰਿਆਣਾ ਨੇ ਬਹੁਤ ਸਖਤ ਟਿੱਪਣੀਆਂ ਕੀਤੀਆਂ। ਬਲੀਵਾਲ ਜੀ, ਸਰ ਸਰਕਾਰ ਦੀ ਸਟੇਟਮੈਂਟ ਕੋਈ ਆਊਗੀ ਬਲੀਵਾਲ ਜੀ ਇਸ ਮੁੱਦੇ ਤੇ ਬਾਰਡਰ ਸੀਲ ਕਰਨ ਵਾਲੇ ਤੇ? ਦੇਖੋ ਗੱਲ ਇਹ ਹੈ ਕਿ ਜਿਹੜੀ ਐਡਵਾਈਜ਼ਰੀ ਹਰਿਆਣਾ ਸਰਕਾਰ ਨੇ ਜਾਰੀ ਕੀਤੀ ਹੈ ਸਰ ਛੋਟੂ ਰਾਮ ਦੀ ਜਯੰਤੀ ਦੇ ਉੱਪਰ, ਬੜੀ ਮਦਭਾਗੀ ਹੈ। ਤੇ ਮੈਂ ਤਾਂ ਇੱਕ ਗੱਲ, ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਐਡਵਾਈਜ਼ਰੀ ਰਸਤੇ ਰੋਕਣ ਦੀ ਕੀਤੀ ਹੈ, ਜੋ ਮੈਨੂੰ ਅਨਿਲ ਵਿਜ ਦਾ ਬਿਆਨ, ਤੁਸੀਂ ਉਹ ਵੀ ਵੇਖ ਲਿਆ ਹੋਣਾ ਕਿ ਲਾਕਡਾਊਨ ਲੱਗਣ ਵਾਲਾ ਹਰਿਆਣੇ ਦੇ ਵਿੱਚ, ਤੇ ਕਿਤੇ ਅੱਜ ਪ੍ਰਧਾਨ ਮੰਤਰੀ ਦੀ ਮੀਟਿੰਗ ਤੋਂ ਬਾਅਦ ਉਹਦੇ ਵੀ ਫੈਸਲੇ ਨਾ ਹੋ ਜਾਣ, ਮੈਨੂੰ ਤਾਂ ਇਹਦੀ ਵੀ ਸ਼ੰਕਾ ਲੱਗਦੀ ਹੈ, ਹਰਿਆਣਾ ਤੇ ਦਿੱਲੀ ਦੇ ਵਿੱਚ ਲਾਕਡਾਊਨ ਲਾਤਾ ਜਾਵੇ। ਸੈਕੰਡਲੀ ਆਪਣਾ KP ਜੀ, ਮੈਂ ਇੱਕ ਗੱਲ ਕਰਨਾ ਚਾਹੁੰਦਾ, ਮਨ ਸਾਹਿਬ ਬੜੀ ਖੂਬਸੂਰਤੀ ਨਾਲ ਡਿਫੈਂਡ ਕਰ ਰਹੇ ਸੀਗੇ, ਲੱਖਾਂ ਲੋਕ ਆਉਦੇ ਨੇ, ਲੱਖਾਂ ਲੋਕ ਜਾਣਗੇ, ਲੋ ਦਾ ਕਿਸਾਨ ਆਊਗਾ। ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਜਦੋਂ 5-5 ਲੱਖ ਦੀਆਂ ਰੈਲੀਆਂ ਹੁੰਦੀਆਂ ਨੇ, ਉਹਦੀ ਜਿਹੜੀ ਕਪੈਸਿਟੀ ਹੈ, ਉਦੋਂ ਨਹੀਂ ਦਿੱਲੀ ਦਿੱਲੀ ਸੀਲ ਹੁੰਦੀ ਹੈ, ਦਿੱਲੀ ਦੇ ਵਿੱਚ ਟ੍ਰੈਫਿਕ ਜਾਮਸ ਹੋ ਜਾਂਦੇ। ਸੋ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਨਹੀਂ ਨਹੀਂ ਸਰ, ਸਰ ਬਲੀਵਾਲ ਜੀ, ਉਹ ਕਹਿੰਦੇ ਉਦੋਂ ਕਰੋਨਾ ਨਹੀਂ ਹੈਗਾ ਸੀ ਸਰ, ਹੁਣ ਕਰੋਨਾ ਹੈਗਾ। ਚਲੋ, ਪ੍ਰਧਾਨ ਮੰਤਰੀ ਨੇ ਜਿਹੜਾ ਜਸ਼ਨ ਮਨਾਇਆ ਬਿਹਾਰ ਦੀ ਜਿੱਤ ਦਾ, ਜਿੱਥੇ 10,000 ਆਦਮੀ ਤੋਂ ਉੱਪਰ ਇਕੱਠਾ ਕੀਤਾ ਸੀ, ਉਦਨ ਕਰੋਨਾ ਨਹੀਂ ਸੀਗਾ ਜੀ। ਸੋ ਮੈਂ ਇਹ ਗੱਲਾਂ ਦੇ ਵਿੱਚ ਨਹੀਂ ਜਾਂਦਾ। ਤੇ ਸੈਕੰਡਲੀ, ਇੱਕ ਨਾ ਵੱਡੀ ਸਾਰੀ ਫੋਟੋ KP ਜੀ, ਤੁਸੀਂ ਇਹਨਾਂ ਦੇ BJP ਦੇ ਬੈਨਰਸ ਦੇ ਉੱਪਰ ਦੇਖੀ ਹੋਣੀ ਹੈ, ਸ਼ਮਾ ਪ੍ਰਸ਼ਾਦ ਮੁਖਰਜੀ ਦੀ। ਤੇ ਉਹ ਸ਼ਮਾ ਪ੍ਰਸ਼ਾਦ ਮੁਖਰਜੀ ਦੀ ਮੌਤ ਦਾ ਕਾਰਨ ਕੀ ਸੀ, ਮੰਦ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕਿਉਂ ਉਹਨਾਂ ਨੇ, ਉਹਨਾਂ ਦੀ ਜਾਨ ਗਈ ਸੀ, ਤੇ ਉਹਨਾਂ ਦਾ ਰੀਜ਼ਨ ਕੀ ਸੀਗਾ ਉਸ ਚੀਜ਼ ਦੇ ਲਈ? ਮੰਡ ਸਾਹਿਬ ਦੱਸੋਗੇ ਮੈਨੂੰ ਕਾਇੰਡਲੀ? ਬਿਲਕੁਲ ਜੀ, ਉਹਨਾਂ ਨੇ ਆਪਣੀ ਜਾਨ ਜਿਹੜੀ ਦਿੱਤੀ ਸੀ ਉਹ ਬਾਰਡਰ ਦੇ ਉੱਤੇ ਦਿੱਤੀ ਸੀਗੀ ਜੀ, ਜਦੋਂ ਆਪਣੇ ਜੰਮੂ ਜਿਹੜਾ ਜਾਣ ਦਾ ਸੀਗਾ
ਅੱਜ ਤੁਸੀਂ ਉਹਦੀ ਫੋਟੋ ਲਾ ਕੇ ਉਸ ਬੰਦੇ ਦੀ ਸੇਧ ਲੈ ਕੇ ਜਿਹਨੂੰ ਤੁਸੀਂ ਆਪਦਾ ਆਈਡਲ ਮੰਨਦੇ ਹੋ ਤੇ ਉਹਨੇ ਜਾਨ ਇਸ ਚੀਜ਼ ਲਈ ਦਿੱਤੀ ਹੈ ਤੇ ਅੱਜ ਜਿਹੜੇ ਲੋਕਾਂ ਨੇ ਜਾਣਾ ਹੈ ਆਪਦੇ ਦੇਸ਼ ਦੇ ਵਿੱਚ ਹੀ ਕਿਉਂਕਿ ਰਾਈਟ ਟੂ ਜਿਹੜਾ ਸਾਨੂੰ ਕੰਸਟੀਟਿਊਸ਼ਨ ਨੇ ਰਾਈਟ ਦਿੱਤਾ ਹੋਇਆ ਉਸਦਾ ਤੁਸੀਂ ਤੋੜ ਮਰੋੜ ਕਰ ਰਹੇ ਹੋ ਸਾਡੇ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ ਅੱਜ ਦੀ ਡੇਟ ਬੀਜੇਪੀ ਦੀ ਸ਼ਮਾ ਪ੍ਰਸ਼ਾਦ ਮੁਖਰਜੀ ਨੂੰ ਯਾਦ ਕਰਕੇ ਹੀ ਨਾਂਗੇ ਦੇ ਦੋਗੇ ਤਾਂ ਤੁਹਾਡਾ ਬਹੁਤ ਧੰਨਵਾਦ ਹੋਊਗਾ ਠੀਕ ਮਿਸਟਰ ਮੰਡ ਤੁਹਾਡੇ ਤੇ ਬਹੁਤ ਸਾਰੇ ਸਵਾਲ ਹੈ ਤੁਸੀਂ ਸਰ ਇੱਕ ਪੰਜਾਬ ਦੇ ਬਸ਼ਿੰਦੇ ਹੋਣ ਦੇ ਨਾਤੇ ਮੈਨੂੰ ਜਵਾਬ ਦੇ ਦਿਓ ਮੰਡ ਸਾਹਿਬ ਸਰ ਪੰਜਾਬ ਦੇ ਕਿਸਾਨ ਹੈ ਜਿਹੜੇ ਜਦੋਂ ਅੰਦੋਲਨ ਕਰਦੇ ਆ ਬਹੁਤ ਤੋੜ ਫੋੜ ਕਰਦੇ ਆ ਸਰ ਬੜਾ ਹਿੰਸਕ ਹੋ ਜਾਂਦੇ ਕਿਸਾਨ ਇਹਨਾਂ ਨੂੰ ਪਤਾ ਹੀ ਨਹੀਂਗਾ ਜਾਣਾ ਕਿਵੇਂ ਅੰਦੋਲਨ ਕਿਵੇਂ ਕਰਨਾ ਗੱਲ ਕਿਵੇਂ ਕਰਨੀ ਹੈ ਪਹਿਲਾਂ ਸਰ ਤੁਸੀਂ ਇਹਨਾਂ ਨੂੰ ਸਮਝਾਉਣ ਲੱਗੇ ਹੋਏ ਸੀਗੇ ਹੁਣ ਤੁਸੀਂ ਰਸਤਾ ਹੀ ਰੋਕਤਾ ਕੇਪੀ ਸਾਹਿਬ ਇੱਦਾਂ ਮੇਰੀ ਬੇਨਤੀ ਆ ਵੀ ਆਪਾਂ ਜੇ ਕਹੀਏ ਗੱਲ ਪਿੱਛੇ ਜਾਂ ਜਦੋਂ ਟ੍ਰੇਨਾਂ ਨਹੀਂ ਸੀ ਚੱਲਦੀਆਂ ਉਦੋਂ ਵੀ ਇੱਕ ਵੱਡਾ ਬਲੇਮ ਲੱਗਦਾ ਸੀ ਸਰਕਾਰ ਦੇ ਉੱਪਰ ਵੀ ਜਾਣ ਬੁੱਝ ਕੇ ਜਿਹੜੀਆਂ ਟ੍ਰੇਨਾਂ ਨਹੀਂ ਚਲਾ ਰਹੇ ਪਰ ਅੱਜ ਵੀ ਦੇਖ ਲਓ ਫਿਰ ਵੀ ਜਿਹੜੀ ਕਿਸਾਨ ਸੰਘਰਸ਼ ਕਮੇਟੀ ਨੇ ਗਹਿਰੀ ਮੰਡੀ ਦੇ ਵਿੱਚ ਜਾਂ ਮੁੰਬਈ ਤੋਂ ਜਿਹੜੀ ਅੰਮ੍ਰਿਤਸਰ ਟ੍ਰੇਨ ਜਾ ਰਹੀ ਸੀ ਉਹਨੂੰ ਰੋਕਿਆ ਗਿਆ ਪਰ ਫਿਰ ਵੀ ਜਿਹੜੇ ਯਤਨ ਆ ਉਹ ਕੇਂਦਰ ਸਰਕਾਰ ਦੇ ਜਾਰੀ ਆ ਵੀ ਭਾਵਾਂ ਕਿਸੇ ਨੇ ਰੋਕ ਵੀ ਦਿੱਤੀ ਹੈ ਟ੍ਰੇਨ ਕੋਈ ਗੱਲ ਨਹੀਂ ਹੈਗੀ ਆਪਾਂ ਉਹਨਾਂ ਨੂੰ ਕੋਲਾ ਪਹੁੰਚਾਉਣ ਦੇ ਵਿੱਚ ਵੀ ਯਤਨ ਪੂਰੇ ਕੀਤੇ ਆ ਖਾਦ ਪਹੁੰਚਾਉਣ ਵੀ ਯਤਨ ਪੂਰੇ ਕੀਤੇ ਆ ਏਦਾਂ ਦੀ ਗੱਲ ਨਹੀਂ ਹੈ ਵੀ ਜਿਹੜੀ ਟਸਲ ਹੀ ਮੰਡ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਦਿਓ ਮੰਡ ਸਾਹਿਬ ਮੰਡ ਸਾਹਿਬ ਮੰਡ ਸਾਹਿਬ ਮੰਡ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਦਿਓ ਮੰਡ ਸਾਹਿਬ ਠੀਕ ਹੈ ਮੰਡ ਸਾਹਿਬ ਜਾਰੀ ਰੱਖਿਆ ਹੋਇਆ ਮੰਡ ਸਾਹਿਬ ਪੰਜਾਬ ਤੋਂ ਦਿੱਲੀ ਨੂੰ ਕਿੰਨੀਆਂ ਟ੍ਰੇਨਾਂ ਸ਼ੁਰੂ ਹੋਈਆਂ ਸਰ ਸਰ ਜਿਹੜੀਆਂ ਟ੍ਰੇਨਾਂ ਹੈਗੀਆਂ ਜੀ ਉਹਨਾਂ ਨੇ ਜਿਹੜੇ ਉਹਦੇ ਵਿੱਚ ਬੁਕਿੰਗ ਰਿਵਿਊ ਕੀਤਾ ਆ ਉਹਦੇ ਵਿੱਚ 40% ਸਿਰਫ ਬੁਕਿੰਗ ਹੋਈ ਸੀਗੀ ਜਿਹਦੇ ਕਰਕੇ ਕੁਛ ਕੁ ਜਿਹੜੀਆਂ ਟ੍ਰੇਨਾਂ ਆ ਉਹ ਡਿਲੇ ਕਰਤੀਆਂ ਗਈਆਂ ਬਟ ਜਿੰਨੀਆਂ ਵੀ ਯਾਤਰੀ ਟ੍ਰੇਨਾਂ ਹੈਗੀਆਂ ਉਹ ਸਾਰੀਆਂ ਨੇ ਸਰ ਮੈਂ ਸਵਾਲ ਹੋਰ ਕੀਤਾ ਮੰਡ ਸਾਹਿਬ ਮੰਡ ਸਾਹਿਬ ਟ੍ਰੇਨਾਂ ਦੇ ਨਾਮ ਵੀ ਗਿਣਾ ਦੂੰਗਾ ਜੇ ਕਹਿੰਦੇ ਹੋ ਤਾਂ ਪੰਜਾਬ ਤੋਂ ਦਿੱਲੀ ਨੂੰ ਕਿੰਨੀਆਂ ਟ੍ਰੇਨਾਂ ਸ਼ੁਰੂ ਹੋਈਆਂ ਸਰ 17 ਟ੍ਰੇਨਾਂ ਦੇ ਕਰੀਬ ਕਰੀਬ ਜਿਹੜੀਆਂ ਇਹਨਾਂ ਨੇ ਚਾਲੂ ਕੀਤੀਆਂ ਸਰ ਪੰਜਾਬ ਤੋਂ ਦਿੱਲੀ ਨੂੰ ਕੋਈ ਟ੍ਰੇਨ ਸ਼ੁਰੂ ਹੋਈ ਹੈ ਸਰ ਜੀ ਨਹੀਂ ਨਹੀਂ ਸ਼ੁਰੂ ਹੋਈ ਨਾ ਕੀ ਗੱਲ ਹੋ ਗਈ ਕਿਉਂ ਨਹੀਂ ਸ਼ੁਰੂ ਕੀਤੀ ਸਰ ਦੇਖੋ ਜੀ ਮੈਂ ਟ੍ਰੈਕ ਤਾਂ ਖਾਲੀ ਪਏ ਸਰ ਕੀ ਗੱਲ ਹੋ ਗਈ ਕਿਸਾਨਾਂ ਨੂੰ ਨਾ ਟਿਕਟਾਂ ਦਿਓ ਸਰ ਕਿਸਾਨਾਂ ਨੂੰ ਨਾ ਚੜਾਈਓ ਤੁਸੀਂ ਕਿਸਾਨਾਂ ਤੋਂ ਡਰ ਲੱਗਦਾ ਤਾਂ ਨਾ ਚੜਾਈਓ ਉਹਨਾਂ ਟ੍ਰੇਨਾਂ ਤੇ ਸਵਾਰੀ ਟ੍ਰੇਨ ਪੈਸੇਂਜਰ ਟ੍ਰੇਨ ਦੀ ਗੱਲ ਹੋ ਰਹੀ ਹੈ ਮੰਡ ਸਾਹਿਬ ਪਤਾ ਜੀ ਮੰਡ ਸਾਹਿਬ ਨੂੰ ਪਤਾ ਬਲੀਵਾਲ ਜੀ ਪਤਾ ਮੰਡ ਸਾਹਿਬ ਨੂੰ ਮੰਡ ਸਾਹਿਬ ਨੂੰ ਸਾਰਾ ਪਤਾ ਹੈ ਮੰਡ ਸਾਹਿਬ ਫਗਵਾੜੇ ਤੋਂ ਬਾਹਰ ਨਿਕਲ ਕੇ ਫਿਰੋਜ਼ਪੁਰ ਵੱਲ ਵੀ ਦੇਖਦੇ ਆ ਸਰ ਉੱਥੋਂ ਪੰਜਾਬ ਮਿਲ ਚੱਲਦੀ ਆ ਜਨਤਾ ਚੱਲਦੀ ਆ ਛਿੰਦਵਾੜਾ ਚੱਲਦੀ ਆ ਉਹਦੀ ਗੱਲ ਨਹੀਂ ਕਰਨਗੇ ਸ਼ਤਾਬਦੀ ਦੀ ਗੱਲ ਨਹੀਂ ਕਰਨਗੇ ਹਾਂਜੀ ਕਾਦੀਆਂ ਜੀ ਸਰ ਤੁਹਾਡੇ ਲਈ ਗੱਡੀਆਂ ਵਿੱਚ ਸੀਟਾਂ ਹੈਗੀਆਂ ਕਿ ਨਹੀਂ ਹੈਗੀਆਂ ਸਾਡੀਆਂ ਟਰਾਲੀਆਂ ਸਾਰੀਆਂ ਸੀਟਾਂ ਨੇ ਮੰਡ ਸਾਹਿਬ ਨੂੰ ਵੀ ਲੈ ਜਾਵਾਂਗੇ ਨਾਲ ਹੀ ਰਾਜਨ ਰੋਸ਼ਨ ਵੀ ਮਹੀਨੇ ਦਾ ਹੈਗਾ ਸਾਡੇ ਨਾਲ ਜਾ ਕੇ ਸੰਘਰਸ਼ ਲੜਨ ਹੁਣ ਜਿਹੜੀ ਪੋਜੀਸ਼ਨ ਤੇ ਆ ਚੁੱਕੇ ਆ ਜਿਹੜੀ ਇਹ ਗੱਲ ਕਰਦੇ ਆ ਟੇਬਲ ਟਾਕ ਦੀ ਵੀ ਬੈਠ ਕੇ ਗੱਲ ਹੁੰਦੀ ਆ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਪਏ ਆ ਵੀ ਟੇਬਲ ਟਾਕ ਤੇ ਗੱਲ ਹੁੰਦੀ ਆ ਪਰ ਟੇਬਲ ਟਾਕ ਤੇ ਗੱਲ ਇਹ ਕਰਾਉਣ ਦਾ ਨਹੀਂ ਹੱਕ ਹੁੰਦਾ ਵੀ ਸਾਨੂੰ ਦਿੱਲੀ ਬੁਲਾ ਲੈਣ ਤੇ 5-7 ਮੰਤਰੀ ਤੁਸੀਂ ਇੱਥੇ ਆਪਣੀ ਪੰਜਾਬ 'ਚ ਭੇਜ ਦੋਵੇਂ ਸਮਝਾਉਣ ਵਾਸਤੇ ਵੀ ਕਾਨੂੰਨ ਕਿਵੇਂ ਨੇ ਦੂਜੀ ਵਾਰ ਜਦੋਂ ਸਾਨੂੰ ਬੁਲਾਇਆ ਦੀਵਾਲੀ ਵਾਲੇ ਦਿਨ ਉਸ ਦਿਨ ਅਸੀਂ ਜਦੋਂ ਮੀਟਿੰਗ ਕਰਕੇ ਥੱਲੇ ਆਏ ਆ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਦੁਸਹਿਰਾ ਗਰਾਊਂਡ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਤੁਹਾਡਾ ਕੈਂਸਲੇਸ਼ਨ ਕਰਤੀ ਇਹਨਾਂ ਨੇ ਦਿੱਲੀ ਵੱਲ ਤੋਂ ਉਦੋਂ ਹੀ ਇਸ਼ਾਰੇ ਦੇਣ ਲੱਗ ਗਏ ਸੀ ਉਸ ਤੋਂ ਬਾਅਦ ਕਰੋਨਾ ਆਉਣਾ ਸ਼ੁਰੂ ਹੋ ਗਿਆ ਹੁਣ ਜਦੋਂ ਤਿਆਰੀ ਕਰ ਲਈ ਆ ਸੰਘਰਸ਼ ਦੀ ਹੁਣ ਇਹ ਆਰਪੀਟੋ ਕਰਨ ਨੂੰ ਆ ਜਿਹੜੀ ਫੌਜਾਂ ਖੜੀਆਂ ਕਰ ਰਹੇ ਨੇ ਹੋਰ ਨੇ ਇਹਨਾਂ ਨੂੰ ਇਹ ਪਤਾ ਵੀ ਕਿਸਾਨ ਜਿਹੜਾ ਹਰਿਆਣੇ ਦਾ ਉਹ ਵੀ ਜਾਗ ਗਿਆ ਜਿੱਥੇ ਵੀ ਘਰੋਂ ਨਿਕਲ ਕੇ ਸੜਕਾਂ ਤੇ ਬੈਠੂਗਾ ਇਨਵੀਨੀਅੰਸ ਉੱਥੇ ਨਹੀਂ ਹੋਊਗੀ ਜਿੱਥੇ ਅਸੀਂ ਜਾ ਕੇ ਲਾਮ ਲੈਕਚਰ ਲੈ ਕੇ ਜਾਵਾਂਗੇ ਲੱਖਾਂ ਦੇ ਕਿਸਾਨਾਂ ਦਾ ਕਿ ਉੱਥੇ ਇਨਕਨਵੀਨੀਅੰਸ ਨਹੀਂ ਹੋਊਗੀ ਇਹ ਪੰਜਾਬ ਨੂੰ ਜਾਂ ਹਰਿਆਣੇ ਨੂੰ ਭਾਰਤ ਦਾ ਅੰਗ ਹੀ ਨਹੀਂ ਸਮਝ ਰਹੇ ਦਿੱਲੀ ਨੂੰ ਹੀ ਅੰਗ ਸਮਝਦੇ ਆ ਦਿੱਲੀ ਨਾਲ ਹੀ ਪਹਿਲੇ ਦਿਨ ਤੋਂ ਹੀ ਪੰਜਾਬ ਨਾਲ ਰਮੀ ਸਿੰਘ ਕਾਦੀਆ ਜੀ ਰਮੀ ਸਿੰਘ ਕਾਦੀਆ ਜੀ ਉਹੀ ਇਹ ਸਾਬਤ ਕਰ ਰਹੇ ਨੇ ਕਾਦੀਆ ਜੀ ਸਰ ਕਰੋਨਾ ਹੈ ਤਾਂ ਹੈ ਕਿ ਨਹੀਂ ਹੈਗਾ ਨਹੀਂ ਹੈਗਾ ਜੀ ਸਾਡੇ ਹਿਸਾਬ ਨਾਲ ਕਰੋਨਾ ਬਿਮਾਰੀ ਹੈ ਪਰ ਇਹ ਉਹਨੂੰ ਸਿਆਸੀ ਢੰਗ ਨਾਲ ਵਰਤਣਾ ਜਾ ਰਹੇ ਨੇ ਤੁਸੀਂ ਸਰ ਮਾਸਕ ਪਾ ਕੇ ਜਾਓਗੇ ਆਪਦੇ ਸਾਰੇ ਵਰਕਰਾਂ ਨੂੰ ਕਾਰਕੁਨਾਂ ਨੂੰ ਤੁਸੀਂ ਕਹੀ ਹੈ ਗੱਲ ਇਹ ਸਰ ਐਡਵਾਈਸ ਕੀਤਾ ਉਹਨਾਂ ਨੂੰ 5 ਦਿਨ ਹੋ ਗਏ ਜੀ ਬਿਨਾਂ ਮਾਸਕ ਤੋਂ ਫਿਰਦੇ ਆ ਜੇ ਕਰੋਨਾ ਹੁੰਦਾ ਸਾਨੂੰ ਚਿਮੜ ਜਾਂਦਾ ਕਿਸੇ ਜ਼ਿਮੀਦਾਰ ਨੂੰ 55 ਦਿਨਾਂ ਦੇ ਵਿੱਚ ਸੰਘਰਸ਼ ਕਰੋਨਾ ਦੀ ਰਿਪੋਰਟ ਆਈ ਜਾਂ ਸਾਡਾ ਰਿਪੋਰਟਾਂ ਲੈ ਲੈਣ ਕਰੋਨਾ ਦੀਆਂ ਬਿਮਾਰੀ ਹੁੰਦੀ ਆ ਉਹਦਾ ਖਿਆਲ ਵੀ ਰੱਖਣਾ ਹੁੰਦਾ ਸਾਰਾ ਕੁਛ ਹੈ ਪਰ ਸਫਾਈ ਨਾਲ ਜਾਵਾਂਗੇ 15-18 ਬੰਦੇ ਸਾਡੀ ਟਰਾਲੀ 'ਚ ਬੈਠ ਕੇ ਜਾਣਗੇ ਸੌਣ ਦਾ ਇੰਤਜ਼ਾਮ ਕਰਕੇ ਲਿਆਵਾਂਗੇ ਸਾਰਾ ਕੁਛ ਲੈ ਜਾਵਾਂਗੇ ਪਰ ਗੱਲ ਇਹ ਆ ਜਦੋਂ ਹੱਕ ਲੈਣ ਤੁਰ ਪਈਏ ਫਿਰ ਕਰੋਨਾ ਨਾਲ ਮਰਨਾ ਮਨਜ਼ੂਰ ਆ ਘੱਟੋ ਘੱਟ ਅਗਲੀ ਹਾਲਾਤ ਆ ਨਹੀਂ ਸਾਨੂੰ ਕਹੂਗੀ ਵੀ ਅਸੀਂ ਜਦੋਂ ਅੱਗ ਜਲਦੀ ਪਈ ਸੀ ਤਾਂ ਆਪਣਾ ਚਿੜੀ ਦਾ ਵੀ ਨਹੀਂ ਅਸੀਂ ਕੰਮ ਕੀਤਾ ਵੀ ਪਾਣੀ ਭਜਾਉਣ ਵਾਸਤੇ ਨਹੀਂ ਗਏ ਲੋਕ ਬਹੁਤ ਸੁਚੇਤ ਹੋ ਚੁੱਕੇ ਨੇ ਇਹਨਾਂ ਨੂੰ ਇਹ ਜਿੱਦ ਛੱਡ ਦੇਣੀ ਚਾਹੀਦੀ ਹੈ ਕਿਉਂਕਿ 13 ਤਰੀਕ ਨੂੰ ਜਦੋਂ ਰੇਲਵੇ ਮੰਤਰੀ ਸਾਹਮਣੇ ਬੈਠਾ ਸੀ ਕਿਸਾਨਾਂ ਦੇ ਉਦੋਂ ਸਾਨੂੰ ਇਹ ਕਲੀਅਰ ਹੋ ਗਿਆ ਸੀ ਵੀ ਕੋਈ ਪੰਜਾਬ ਦੀ ਗੌਰਮੈਂਟ ਦੀ ਇਹੋ ਜਿਹੀ ਕਲੀਅਰੈਂਸ ਦੀ ਲੋੜ ਨਹੀਂ ਇਹਨਾਂ ਨੂੰ ਵੀ ਟ੍ਰੇਨਾਂ ਚਲਾਉਣ ਦੀ ਜਿਹੜਾ ਇਹਨਾਂ ਦੇ ਗਰਿਆਲ ਸਾਹਿਬ ਕਹਿੰਦੇ ਹੁੰਦੇ ਸੀ ਵੀ
ठीक है, एक छोटा ब्रेक लूंगा, ब्रेक तो वापस आवेंगे। कोरोना नूं सियासी हथियार वजो वरत्या जा रहा किसान जथेबंदी कह रही है, वापस आके होर सवाल भी होणगे जरूर। तो वड्डा सवाल असीं पुछ रहे इस डिबेट में, किसानों के दिल्ली कूच नाल टकराव वाले हालातों को किवें टालिया जाएगा। अर्जी बदारा जी, सर वी एम सिंह ने जिहड़ा बयान दिता सीगा, कन्वीनर है जिहड़े, सर उस बयान ते तुहाडा कोई कमेंट सर मैं पढ़िया नहीं गा गुदारा साहब। ਸਰ ਉਹ ਤੇ ਕਾਦੀਆਨ ਸਾਹਿਬ ਜੀ ਕੁਝ ਕਹਿਣ ਤਾਂ ਕਿਉਂਕਿ ਹੋ ਸਕਦਾ ਉਹ ਸੰਘਰਸ਼ ਸਮਿਤੀ ਦੇ ਵਿੱਚ ਹੋਵੇ, ਮੈਂ ਸੰਘਰਸ਼ ਸਮਿਤੀ ਦਾ ਹਿੱਸਾ ਨਹੀਂ ਗਾ, ਸੰਘਰਸ਼ ਸਮਿਤੀ ਦੇ ਲੋਕਾਂ ਨੇ। ਯਾਦਵ ਜੀ ਦਾ ਕੋਈ ਕਮੈਂਟ ਆਇਆ ਗੁਦਾਰਾ ਸਾਹਿਬ, ਯਾਦਵ ਜੀ ਦਾ ਕੋਈ ਕਮੈਂਟ ਸੀ ਇਹਨਾਂ ਤੇ? ਸਰ ਮੈਂ ਤੁਹਾਨੂੰ ਦੱਸ ਰਿਹਾ ਕਮੈਂਟ ਬਾਰੇ। ਹਾਂਜੀ, ਅੱਜ ਜਿਹੜਾ ਸੰਘਰਸ਼ ਸਮਿਤੀ ਨੇ ਪ੍ਰੈਸ ਕਾਨਫਰੰਸ ਕੀਤੀ, ਆਲ ਇੰਡੀਆ ਕਿਸਾਨ ਸੰਘਰਸ਼ ਸਮਿਤੀ ਨੇ, ਉਹਦੇ ਵਿੱਚ ਆਸ਼ੀਸ਼ ਮਿੱਤਲ ਨੇ ਬਿਆਨ ਦਿੱਤਾ, ਉਹਨਾਂ ਨੇ ਕਿਹਾ ਸਾਡਾ ਸਰਵਸੰਮਤ ਫੈਸਲਾ ਹੈ ਕਿ ਦਿੱਲੀ ਜਾਵਾਂਗੇ ਤੇ ਦੇਸ਼ ਦੇ ਵਿਭਿੰਨ ਹਿੱਸਿਆਂ ਦੇ ਵਿੱਚ ਇਹ ਵੀ ਹੋਇਆ ਕਿ ਉਹ ਆਪਣੀ ਸਟੇਟ ਦੇ ਵਿੱਚ ਕੰਮ ਕਰਨਗੇ। ਵੀ ਐਮ ਸਿੰਘ ਜੀ ਦਾ ਬਿਆਨ ਇਹ ਸੀਗਾ ਕਿ ਕੋਰੋਨਾ ਤੋਂ ਬਚਣ ਦੀ ਵਿਵਸਥਾ ਹਾਲੇ ਨਹੀਂ ਮੈਂ ਕਰ ਸਕਿਆ, ਜਦੋਂ ਹੋਏਗੀ ਤੇ ਮੈਂ ਤੁਹਾਨੂੰ ਦੱਸਾਂਗਾ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਲੋਕਾਂ ਨੇ ਬੱਸਾਂ ਬੁੱਕ ਕਰ ਲਈਆਂ ਨੇ, ਉਹ ਜਾ ਰਹੇ ਨੇ, ਠੀਕ ਹੈ। ਦੂਜੀ ਗੱਲ, ਉਹ ਸਾਰੀ ਗੱਲ ਨੂੰ ਕੋਰੋਨਾ ਤੇ ਲੋਕਡਾਊਨ ਤੇ ਸਾਰੀ ਗੱਲਾਂ ਬਾਰੇ ਮੈਂ ਦੋ ਤਿੰਨ ਗੱਲਾਂ ਕਹਿਣਾ ਚਾਹੁੰਦਾ ਜੀ। ਇੱਕ ਤਾਂ ਜਿਵੇਂ ਗੱਲ ਹੋਈ ਕਿ ਲੋਕਡਾਊਨ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਮੈਨੂੰ ਲੱਗਦਾ ਹੈ ਕਿ ਇਹ ਵੀ ਕਰ ਸਕਦੀ ਹੈ, ਪਰ ਸਰਕਾਰ ਨੇ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ ਉਹ ਵੀ ਲੋਕਡਾਊਨ ਤੋਂ ਘੱਟ ਨਹੀਂ ਗੀ। ਉਹਦੇ ਚ ਉਹਨਾਂ ਨੇ ਕਹਿਤਾ ਕਿ ਲੋਕ ਸੜਕ ਤੇ ਹਾਈਵੇ ਤੇ ਨਾ ਜਾਣ, ਹਰਿਆਣੇ ਦੇ ਲੋਕ ਜਾਂ ਕੋਈ ਵੀ, ਇਹ ਕਹਿਣਾ ਤਾਂ ਲੋਕਡਾਊਨ ਹੀ ਹੈ ਨਾ, ਫਿਰ ਹੋਰ ਕੀ ਹੈਗਾ। ਦੂਜੀ ਗੱਲ, ਦੋ ਗੱਲਾਂ ਹੈਗੀਆਂ, ਕੋਰੋਨਾ ਤੇ ਪ੍ਰਦੂਸ਼ਣ। ਹੁਣ ਕੇਂਦਰ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ ਵੀ ਲੱਗਦਾ ਹੈ ਬਾਰ ਬਾਰ ਕਿ ਇਹ ਦੋਵੇਂ ਚੀਜ਼ਾਂ ਸਿਰਫ ਹਰਿਆਣੇ ਪੰਜਾਬ ਤੋਂ ਹੀ ਦਿੱਲੀ ਆਉਂਦੀਆਂ ਨੇ, ਹੋਰ ਕਿਤੇ ਨਹੀਂ ਹੁੰਦੀਆਂ। ਤੀਜੀ ਗੱਲ, ਇਹ ਬਾਰ ਬਾਰ ਕਿਹਾ ਜਾ ਰਿਹਾ ਕਿ ਕੋਰੋਨਾ ਦੇ ਕਰਕੇ ਲੋਕਾਂ ਨੂੰ, ਕਿਸਾਨਾਂ ਨੂੰ ਦਿੱਲੀ ਆਉਣ ਤੋਂ ਰੋਕਿਆ ਜਾ ਰਿਹਾ, ਤੇ ਦੇਸ਼ ਦੇ ਜਦੋਂ ਬਹੁਤ ਵੱਡੀ ਸੰਖਿਆ ਦੇ ਦੇਸ਼ ਭਰ ਦੇ ਕਿਸਾਨ ਆਵਾਜ਼ ਉਠਾ ਰਹੇ, ਤਮਿਲਨਾਡੂ ਤੱਕ ਤੋਂ ਲੋਕ ਆ ਰਹੇ ਨੇ, ਕਰਨਾਟਕ ਤੋਂ ਆ ਰਹੇ ਨੇ, ਤੇਲੰਗਾਨਾ ਤੋਂ ਆ ਰਹੇ ਨੇ, ਮੱਧ ਪ੍ਰਦੇਸ਼ ਤੋਂ ਆ ਰਹੇ ਨੇ, ਮਹਾਰਾਸ਼ਟਰ ਤੋਂ ਆ ਰਹੇ ਨੇ, ਜਦੋਂ ਇਹ ਹਾਲਤ ਹੈ ਪੰਜਾਬ ਤੇ ਹਰਿਆਣਾ ਤੇ ਹੈ ਹੀ ਹੈ, ਉਸ ਹਾਲਤ ਦੇ ਵਿੱਚ ਕੀ ਸਰਕਾਰ ਫਿਰ ਇਹ ਨਹੀਂ ਕਰ ਸਕਦੀ? ਐਡੀ ਕਿਹੜੀ ਆਖਿਰ ਆਈ ਹੈ ਕਿ ਲੋਕਡਾਊਨ ਦੇ ਵਿੱਚ ਹੀ ਤੁਸੀਂ ਆਰਡੀਨੈਂਸ ਲਿਆਏ, ਹੁਣ ਤੁਸੀਂ ਲਾਗੂ ਕਰਨ ਤੇ ਲੱਗੇ ਹੋ? ਜੇ ਤੁਸੀਂ ਕਿਸਾਨਾਂ ਦੀ ਗੱਲ ਨੂੰ ਥੋੜਾ ਜਿਹਾ ਵੀ ਸੁਣ ਰਹੇ ਹੋ, ਥੋੜਾ ਜਿਹਾ ਵੀ ਤੁਹਾਡੇ ਅੱਖ ਕੰਨ ਖੁੱਲੇ ਨੇ, ਤੁਸੀਂ ਸੰਵੇਦਨਸ਼ੀਲ ਹੋ ਸਰਕਾਰ ਜੇ, ਤੇ ਫਿਰ ਉਹ ਕਹਿ ਦੇਵੇ ਕਿ ਹਲੇ ਕੋਰੋਨਾ ਹੈ, ਇਸ ਦੌਰ ਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੋਣਗੇ, ਜਦੋਂ ਇਹ ਕੋਰੋਨਾ ਹਟ ਜਾਏਗਾ ਉਦੋਂ ਅਸੀਂ ਇਹਨੂੰ ਲਾਗੂ ਕਰਾਂਗੇ, ਤੇ ਕਿਸਾਨ ਉਦੋਂ ਅੰਦੋਲਨ ਵੀ ਕਰੇਗਾ। ਜੇ ਤੁਹਾਨੂੰ ਇੰਨੀ ਚਿੰਤਾ ਹੈ ਤੁਸੀਂ ਉਹ ਕਿਉਂ ਨਹੀਂ ਕਰ ਦਿੰਦੇ? ਜੇ ਤੁਸੀਂ ਅਨਾਊਂਸ ਕਰ ਦਿਓਗੇ ਤੇ ਕੀ ਲੱਗਦਾ ਕਿਸਾਨ ਫਿਰ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਜਾਏਗਾ? ਜਿਵੇਂ ਕਾਦੀਆਨ ਸਾਹਿਬ ਨੇ ਠੀਕ ਕਿਹਾ, ਜਦੋਂ ਕਿਸਾਨਾਂ ਦੇ ਵਾਸਤੇ ਦੋਵੇਂ ਪਾਸੇ ਖਤਰਾ ਹੋਵੇ, ਜਿਹੜੀ ਕਿਸਾਨੀ ਤੇ ਹਮਲਾ ਹੋਇਆ ਤਿੰਨ ਕਾਨੂੰਨਾਂ ਰਾਹੀਂ, ਉਹ ਵੱਡਾ ਖਤਰਾ ਹੈ ਤੇ ਉਹ ਹਰ ਕਿਸੇ ਨੂੰ ਹੋ ਜਾਣਾ ਹੈ। ਕੋਰੋਨਾ ਹੋ ਸਕਦਾ ਕਿਸੇ ਨੂੰ ਨਾ ਹੋਵੇ ਤੇ ਕਿਸੇ ਨੂੰ ਹੋਵੇ, ਕਿਸਾਨ ਅੰਦੋਲਨ ਕਰ ਰਹੇ ਨੇ ਉੱਥੇ ਨਹੀਂ ਹੋ ਰਿਹਾ, ਹੋ ਸਕਦਾ ਵਾਪਸ ਬਹੁਤ ਸਾਰੇ ਲੋਕ ਤੇ ਮੈਕਸਿਮਮ ਲੋਕ ਬਚ ਕੇ ਆਣ, ਕਿਸੇ ਨੂੰ ਹੋ ਵੀ ਜਾਵੇ, ਪਰੰਤੂ ਇਹ ਬਹੁਤ ਵੱਡਾ ਖਤਰਾ ਜਿਹੜਾ ਹੈ ਇਹ ਕਾਨੂੰਨਾਂ ਰਾਹੀਂ ਹੈ। ਦੂਜਾ, ਕੇਂਦਰ ਸਰਕਾਰ ਇਹ ਕੋਰੋਨਾ ਦੀ ਜੇ ਗੱਲ ਕਰਦੀ ਹੁੰਦੀ ਤੇ ਬਾਰ ਬਾਰ ਐਡਵਾਈਜ਼ਰੀ ਕਰਦੀ, ਕਿਸਾਨਾਂ ਨਾਲ ਗੱਲ ਕਰਕੇ ਕਹਿੰਦੀ ਤੁਸੀਂ ਆ ਰਹੇ ਹੋ ਕੋਰੋਨਾ ਦਾ ਧਿਆਨ ਰੱਖਿਓ, ਇਹਦੇ ਨੋਰਮਸ ਦਾ ਧਿਆਨ ਰੱਖਿਓ, ਮਾਸਕ ਲਾ ਕੇ ਆਓ, ਇਹ ਤਾਂ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਨਾ। ਇਸ ਕਰਕੇ ਕੋਰੋਨਾ ਦਾ ਬਹਾਨਾ ਬਣਾਉਣਾ ਇਹ ਕੋਈ ਵਾਜਿਬ ਗੱਲ ਨਹੀਂ, ਕਿਸਾਨਾਂ ਦੀ ਆਵਾਜ਼ ਦੱਬਣ ਦੀ ਗੱਲ ਹੈ, ਕਿਸਾਨਾਂ ਦੀ ਆਵਾਜ਼ ਨਾ ਸੁਣਨ ਦੀ ਗੱਲ ਹੈ। ਮਿਸਟਰ ਯਾਦਵ ਨੇ ਵੀ ਸਰ ਇਹ ਗੱਲ ਕਹੀ ਸੀ ਸਿਆਸੀ ਹਥਿਆਰ ਵਜੋਂ ਵਰਤਿਆ ਜਾ ਰਿਹਾ ਕੋਰੋਨਾ ਨੂੰ, ਤੁਸੀਂ ਵੀ ਸਰ ਉਸ ਸਟੇਟਮੈਂਟ ਦੀ ਹਾਮੀ ਹੋ? ਬਿਲਕੁਲ ਹੋਈ ਹੈ ਸਰ, ਹੋਰ ਕੋਈ ਦੂਜੀ ਗੱਲ ਹੀ ਨਹੀਂ ਹੈ, ਲਗਾਤਾਰ ਉਸੇ ਤਰ੍ਹਾਂ ਵਰਤਿਆ ਜਾ ਰਿਹਾ। ਜੇ ਉਹ ਨਾ ਹੁੰਦਾ ਤੇ ਬਿਹਾਰ ਦੇ ਵਿੱਚ ਚੋਣਾਂ ਕਿਉਂ ਹੋਏ? ਤੋਂ ਤੁਸੀਂ ਜ਼ਿਕਰ ਕੀਤਾ ਦੁਸ਼ਯੰਤ ਚੌਟਾਲੇ ਦਾ, ਦਿੱਲੀ ਤੋਂ ਕਿੰਨੀ ਦੂਰ ਨੂੰ ਹੈ, ਐਨਸੀਆਰ ਦੇ ਵਿੱਚ ਪੈਂਦਾ ਹੈ, ਉੱਥੇ ਦੁਸ਼ਯੰਤ ਚੌਟਾਲਾ ਡਿਪਟੀ ਸੀਐਮ ਹਰਿਆਣਾ, ਉਹ ਹਜ਼ਾਰਾਂ ਬੰਦਿਆਂ ਦੀ ਰੈਲੀ ਕਰਕੇ ਆਉਂਦੇ ਨੇ ਪਰਸੋਂ, ਉਹ ਕਿਵੇਂ ਸੰਭਵ ਹੈ? ਫਿਰ ਉਹਨੂੰ ਕਿਉਂ ਨਹੀਂ ਹਰਿਆਣਾ ਸਰਕਾਰ ਨੇ ਰੋਕਿਆ? ਕੇਂਦਰ ਸਰਕਾਰ ਕਿਉਂ ਨਹੀਂ? ਕੇਪੀ ਜੀ ਇੱਕ ਗੱਲ ਸਿਰਫ, ਜਿਹੜਾ ਡਿਜ਼ਾਸਟਰ ਮੈਨੇਜਮੈਂਟ ਜਿਹਦੇ ਵਿੱਚ ਸਾਰੇ ਲੋਕ ਲਾ ਕੇ ਕੋਰੋਨਾ ਦੇ ਨਾਂ ਤੇ ਕੀਤੇ ਜਾ ਰਹੇ ਨੇ, ਉਹ ਕੇਂਦਰ ਸਰਕਾਰ ਦੁਸ਼ਯੰਤ ਚੌਟਾਲਾ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ? ਫਿਰ ਉਹ ਤਾਂ ਉਹਨਾਂ ਦੀ ਸਰਕਾਰ ਦੇ ਵਿੱਚ ਮੰਤਰੀ ਹੈ ਨਾ। ਠੀਕ ਹੈ ਸਰ, ਜੇ ਇਹ ਹਾਲਾਤ ਹੋਰ ਕੀ ਕਹਿ ਸਕਦੇ ਆ ਕਿ ਇਹ ਰਾਜਨੀਤਿਕ ਹਥਿਆਰ ਹੋ ਗਏ ਇਹਨਾਂ ਵਾਸਤੇ? ਠੀਕ ਹੈ ਮਾਨ ਸਾਹਿਬ, ਬੀਜੇਪੀ ਲਈ ਸਰ ਕੋਰੋਨਾ ਹੈ ਨਹੀਂਗਾ, ਬਾਕੀਆਂ ਲਈ ਸਭ ਹੈਗਾ ਸਰ। ਇਹ ਤੁਹਾਡੇ ਵਿਰੋਧੀ ਤੁਹਾਡੇ ਤੇ ਸਵਾਲ ਚੱਕ ਰਹੇ ਆ, ਮਾਨ ਸਾਹਿਬ ਇਹਦਾ ਜਵਾਬ ਦੇ ਦਿਓ ਜੇ ਹੈਗਾ ਤਾਂ। ਬਿਲਕੁਲ, ਕੋਰੋਨਾ ਸਾਰਿਆਂ ਲਈ ਹੈ ਜੀ, ਕਿਉਂਕਿ ਸੈਕੰਡ ਜਿਹੜੀ ਇਹਦੀ ਵੇਵ ਹੈ ਜੀ ਉਹ ਹੁਣੇ ਸਟਾਰਟ ਹੋਈ ਆ, ਔਰ ਉਸ ਤੋਂ ਬਾਅਦ ਹੀ ਦੁਬਾਰਾ। ਜੇ ਆਪਾਂ ਹੁਣ ਹਿਮਾਚਲ ਦੀ ਗੱਲ ਕਰਦੇ ਹਾਂ ਜੀ, ਤੁਸੀਂ ਦੇਖਿਆ ਹੋਣਾ ਵੀ ਰਾਤੀ 4 ਜ਼ਿਲ੍ਹਿਆਂ ਦੇ ਵਿੱਚ ਉਹਨੇ ਕਰਫਿਊ ਅਨਾਊਂਸ ਕਰ ਦਿੱਤਾ ਔਰ ਉੱਥੇ ਲੋਕਡਾਊਨ ਅਨਾਊਂਸ ਕਰ ਦਿੱਤਾ। ਉੱਥੇ ਤਾਂ ਹਿਮਾਚਲ ਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਕਿਸਾਨਾਂ ਬਾਰੇ ਵੀ, ਪਰ ਫਿਰ ਵੀ ਕਿਉਂਕਿ ਉੱਥੇ ਪ੍ਰੋਬਲਮ ਹੈਗੀ ਹੈ ਕੋਰੋਨਾ ਦੀ, ਇਹਦੇ ਕਰਕੇ ਹੀ ਸਰ ਨੌਨ ਬੀਜੇਪੀ ਨੌਨ ਬੀਜੇਪੀ ਸਟੇਟ ਵਿੱਚ ਕਿਸੇ ਕਰਫਿਊ ਲੱਗਿਆ ਸਰ? ਕਿਰਪਾ ਕਰਕੇ ਉਹ ਸਟੇਟ ਦਾ ਨਾਮ ਦੱਸ ਦਿਓ ਮੈਨੂੰ ਸਰ। ਨਹੀਂ, ਕਰਫਿਊ ਨਹੀਂ ਕਿਤੇ ਵੀ ਲੱਗਾ ਹੈ ਸਰ, ਕਿਤੇ ਲੋਕਡਾਊਨ ਲੱਗਿਆ ਹੋਵੇ ਸਰ? ਇੱਕ ਮਿੰਟ ਮੰਡ ਸਾਹਿਬ, ਸਰ ਸਵਾਲ ਸੁਣ ਲਓ ਮੇਰਾ ਪੂਰਾ ਸਰ। ਨੌਨ ਬੀਜੇਪੀ ਕਿਸੇ ਸਟੇਟ ਵਿੱਚ ਕੋਈ ਕਰਫਿਊ, ਕੋਈ ਲੋਕਡਾਊਨ, ਕੋਈ ਵੱਖਰੀਆਂ ਹਦਾਇਤਾਂ ਸਰ ਕਿਤੇ ਜਾਰੀ ਹੋਈਆਂ ਹੋਣ? ਜੇ ਤੁਸੀਂ ਕਹਿ ਰਹੇ ਹੋ ਸੈਕੰਡ ਵੇਵ ਆ ਰਹੀ ਹੈ, ਥਰਡ ਵੇਵ ਆ ਰਹੀ ਹੈ, ਤੁਸੀਂ ਦੇਖਿਆ ਹੋਣਾ ਜੀ 2000
ਜਿਹੜੇ ਕੇਸਿਸ ਆ ਉਹ ਡੇ ਬਾਈ ਡੇ ਉੱਤੇ ਵੱਧ ਰਹੇ ਆ ਜੀ। ਠੀਕ ਹੈ ਸਰ। ਔਰ ਜਿਹਦੇ ਕਾਰਨ ਹੀ ਦਿੱਲੀ ਦੇ ਵਿੱਚ ਹੀ ਆਪਾਂ ਜਿਹੜਾ ਐਜੀਟੇਸ਼ਨ ਜਿਹੜੀ ਹੈ ਇਹ ਵੀ ਦਿੱਲੀ ਵੱਲ ਮੂਵ ਹੋਣੀ ਆ, ਇਸੇ ਕਰਕੇ ਵੱਡਾ ਕਾਰਨ ਹੈਗਾ ਵੀ ਉਸ ਦੇ ਵਾਸਤੇ ਰੋਕਣ ਦਾ ਯਤਨ ਕੀਤਾ ਜਾ ਰਿਹਾ ਜੀ। ਮਾਨ ਸਾਹਿਬ ਕੋਰਟ ਦੀਆਂ ਟਿੱਪਣੀਆਂ ਸਰ ਗੁਜਰਾਤ ਬਾਰੇ ਵੀ ਪੜਿਆ ਕਰੋ ਮਾਨ ਸਾਹਿਬ, ਕੋਰਟ ਨੇ ਕੀ ਕਿਹਾ ਸੀ। ਹਾਂਜੀ ਮਿਸਟਰ ਗੁਦਾਰਾ। ਹਾਂ ਮਿਸਟਰ ਗੁਦਾਰਾ। ਮੈਂ ਇਹ ਕਹਿ ਰਿਹਾ ਸੀ ਬੀਜੇਪੀ ਦੇ ਪ੍ਰਵਕਤਾ ਸਾਥੀ ਸਾਡੇ ਕਹਿ ਰਹੇ ਨੇ ਕਿ ਹਿਮਾਚਲ ਦਾ ਉਦਾਹਰਣ ਦਿੱਤਾ, 2000 ਰੁਪਏ ਉੱਥੇ ਫਾਈਨ ਕਰਤਾ, ਚੰਡੀਗੜ੍ਹ ਦੇ ਵਿੱਚ ਵੀ ਕਰਤਾ, ਅਕਤੂਬਰ ਦੇ ਜਿਹੜੇ ਆਖਰੀ ਹਫ਼ਤੇ ਦੇ ਵਿੱਚ, ਤੀਜੇ ਹਫ਼ਤੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ 250-300 ਕੇਸ ਆ ਰਹੇ ਸੀ, ਹੁਣ 100 ਦੇ ਆਸ ਪਾਸ ਆਉਂਦੇ ਨੇ ਤੇ ਹੁਣ ਉਦੋਂ ਘੱਟ ਸੀ 500 ਸੀ, ਹੁਣ 2000 ਕਰਤਾ, ਇਹ ਕੀ ਨਤੀਜਾ ਹੋਇਆ। ਦੂਜੇ ਪਾਸੇ ਹਰਿਆਣਾ ਤਾਂ 2000 ਰੁਪਇਆ ਵੀ ਹੋ ਗਿਆ, ਦੋ ਦਿਨ ਪਹਿਲਾਂ ਦੁਸ਼ਯੰਤ ਚੌਟਾਲੇ ਦੀ ਰੈਲੀ ਸੀ, ਨਾ ਹਰਿਆਣਾ ਸਰਕਾਰ ਰੋਕਦੀ ਹੈ ਨਾ ਕੇਂਦਰ ਸਰਕਾਰ ਰੋਕਦੀ ਹੈ, ਜਿਹੜੇ ਕਾਨੂੰਨ ਰਾਹੀਂ ਕੋਰੋਨਾ ਦੇ ਤਹਿਤ ਰੋਕਿਆ ਜਾਂਦਾ ਹੈ ਉਹ ਕੇਂਦਰ ਸਰਕਾਰ ਲਾਗੂ ਕਰਦੀ ਹੈ। ਸਾਥੀ ਤੁਸੀਂ ਜੇ ਦੱਸੋ ਕਿ ਉਹ ਦੁਸ਼ਯੰਤ ਚੌਟਾਲੇ ਦੇ ਖਿਲਾਫ਼ ਕਾਰਵਾਈ ਕਿਉਂ ਨਹੀਂ ਹੋ ਰਹੀ, ਇਹ ਜੇ ਤੁਸੀਂ ਨਹੀਂ ਕਰਦੇ ਗਦਾਰਾ ਜੀ ਕਿਸਾਨਾਂ ਤੇ ਹਮਲਾ। ਪ੍ਰਧਾਨ ਮੰਤਰੀ ਦੇ ਖਿਲਾਫ਼ ਦੀ ਕਾਰਵਾਈ ਹੁੰਦੀ ਜਿਹੜੇ ਲੱਖਾਂ ਲੋਕ ਬਿਹਾਰ 'ਚ ਜਾ ਕੇ ਇਕੱਠੇ ਕਰ ਦਿੰਦਾ ਹੈ, ਤੇ ਇੱਥੇ ਪ੍ਰਧਾਨ ਮੰਤਰੀ ਜੀ ਰਿਸਪੋਂਸੀਬਲ ਹੈ। ਜਿੱਦਣ 10,000 ਬੰਦਾ ਇਹਨਾਂ ਨੇ ਬੀਜੇਪੀ ਦੇ ਹੈੱਡਕੁਆਟਰ ਤੇ ਬੁਲਾਇਆ ਬਿਹਾਰ ਦੇ ਦਰਸ਼ਨ ਲਈ, ਉਦੋਂ ਵੀ ਸੈਕਿੰਡ ਵੇਵ ਦੇ ਤਾਂ ਲੱਛਣ ਆ ਗਏ ਸੀਗੇ, ਤੇ ਮੈਂ ਉਹੀ ਗੱਲ ਕਰ ਰਿਹਾ। ਜੇਪੀ ਨੱਡਾ ਜੀ ਬਿਨਾਂ ਮਾਸਕ ਦੇ ਗੱਡੀ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਵਿੱਚ ਫਿਰਦੇ ਹੋਏ ਪਾਏ ਗਏ ਆ, ਮੈਂ ਤਾਂ ਉਹਨਾਂ ਦੀਆਂ ਗੱਲਾਂ ਕਰਦਾ ਪਿਆ, ਮੈਂ ਤਾਂ ਬਾਕੀ ਗੱਲਾਂ ਨੀ ਕਰ ਰਿਹਾ, ਉਹ ਸਾਰਿਆਂ ਨੇ ਦੇਖਿਆ। ਅੱਜ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਮੰਡ ਸਾਹਿਬ, ਅੱਜ ਤੁਸੀਂ ਕਿਸਾਨਾਂ ਨੂੰ ਕਹਿ ਦੋ ਕਿ ਸੋਸ਼ਲ ਡਿਸਟੈਂਸਿੰਗ ਰੱਖ ਕੇ ਜਾਣਾ ਤੁਸੀਂ ਦਿੱਲੀ ਦੇ ਵਿੱਚ, ਮਾਸਕ ਲਾ ਕੇ ਜਾਣਾ। ਮੇਰੇ ਹਿਸਾਬ ਨਾਲ ਕਾਦੀਆਂ ਸਾਹਿਬ ਵੀ ਕਰ ਦੇਣਗੇ ਕਿ ਅਸੀਂ ਟਰਾਲੀਆਂ ਕੁੰਡਲੀ ਬੈਰੀਅਰ ਤੇ ਲਾ ਦਾਂਗੇ, ਅਸੀਂ ਤੁਰ ਕੇ ਜਾਵਾਂਗੇ ਪ੍ਰਧਾਨ ਮੰਤਰੀ ਨੂੰ ਪੁੱਛ ਕੇ, ਆ ਵੀ ਕਰ ਦਾਂਗੇ ਜੀ। ਕਾਦੀਆਂ ਸਾਹਿਬ ਠੀਕ ਹੈ ਨਾ ਜੀ? ਬਲੀਆ ਸਾਹਿਬ ਤੁਹਾਡੇ ਕੈਪਟਨ ਸਾਹਿਬ ਨੇ ਅੱਜ ਬਿਆਨ ਦਿੱਤਾ ਤੇ ਜਿਹੜਾ ਇਹਨਾਂ ਨੇ ਜਿਨ੍ਹਾਂ ਨੇ ਟ੍ਰੇਨਾਂ ਹੁਣ ਜਿਹੜੀਆਂ ਯਾਤਰੀ ਰੋਕੀਆਂ ਆ ਵੀ ਉਹ ਪੰਜਾਬ ਵਿਰੋਧੀ ਨੇ, ਦੱਸ ਕੈਪਟਨ ਸਾਹਿਬ ਦਾ ਬਿਆਨ ਹੈ ਅੱਜ ਦਾ, ਕੈਪਟਨ ਸਾਹਿਬ ਦਾ ਬਿਆਨ। ਮੈਂ ਤਾਂ ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਕੇ ਤੇ ਮਾਸਕ ਲਾ ਕੇ ਹੱਥ ਸੈਨੀਟਾਈਜ਼ਰ ਪਾ ਕੇ, ਠੀਕ ਹੈ ਸਰ, ਤੁਸੀਂ ਉਹਨਾਂ ਆਦੀਆਂ ਦੀ ਗੱਲ ਕਹਿ ਲਈ ਸਰ, ਸਾਰਿਆਂ ਨੇ ਸਰ, ਹੁਣ ਮੈਨੂੰ ਵੀ ਕਹਿ ਲੈਣ ਬਿਆਨ ਦਿੱਤਾ ਵੀ ਕਿਰਪਾ ਕਰਕੇ ਮੰਡ ਸਾਹਿਬ ਤੁਹਾਡੇ ਕੋਲ ਕੋਰੋਨਾ ਤੋਂ ਇਲਾਵਾ ਸਰ ਕੋਈ ਕੰਕਰੀਟ ਰੀਜ਼ਨ ਹੈਗਾ ਸਰ ਬਾਰਡਰ ਸੀਲ ਕਰਨ ਦਾ? ਨਹੀਂ ਬਾਰਡਰ, ਮੈਂ ਤਾਂ ਦੋ ਹੀ ਗੱਲਾਂ ਕੀਤੀਆਂ ਜੀ, ਇੱਕ ਤਾਂ ਹੈਗਾ ਲਾਅ ਐਂਡ ਆਰਡਰ ਜਿਹੜਾ ਇਨਕਨਵੀਨੀਅੰਸ ਦੀ ਗੱਲ, ਚਲੋ ਠੀਕ ਹੈ ਸਰ, ਠੀਕ ਹੈ ਸਰ, ਤਾਂ ਕੋਈ ਨਹੀਂ ਹੈ, ਠੀਕ ਉਹਦਾ ਅੱਜ ਤੁਸੀਂ ਲਾਅ ਐਂਡ ਆਰਡਰ ਦਾ ਸਰ ਕਿਸਾਨਾਂ ਨੇ ਸਰ ਇੰਨਾ ਕੁ ਮੇਨਟੇਨ ਕੀਤਾ ਹੋਇਆ, ਸਰਕਾਰ ਨੂੰ ਸਮਝ ਨਹੀਂ ਆ ਰਹੀ ਕਰੀਏ ਕੀ ਅਸੀਂ, ਠੀਕ ਹੈ ਸਰ, ਠੀਕ ਹੈ। ਹਾਂ ਹਰਮੀਤ ਸਿੰਘ ਕਾਦੀਆ, ਦੇਖੋ ਇੱਕ ਗੱਲ ਤਾਂ ਇਹ ਮੰਨ ਗਏ ਵੀ ਇਨਕਨਵੀਨੀਅੰਸ ਹੋਣਾ ਕਿਉਂਕਿ ਬਹੁਤ ਵੱਡੇ ਲੈਵਲ ਦੇ ਉੱਤੇ ਕਿਸਾਨਾਂ ਦਾ ਵਿਰੋਧ ਹੋ ਗਿਆ, ਇਹ ਤਾਂ ਮੰਨ ਗਏ ਨਾ ਕਿ ਬਹੁਤ ਵੱਡੇ ਲੈਵਲ ਤੇ ਦਿੱਲੀ ਕਿਸਾਨ ਜਾਣ ਨੂੰ ਤਿਆਰ ਆ, ਜਿਹੜਾ ਦਿੱਲੀ ਜਾ ਕੇ ਇਨਕਨਵੀਨੀਅੰਸ ਹੋ ਸਕਦਾ। ਤੁਸੀਂ ਇਹ ਮੰਨ ਲਓ ਵੀ ਜਿਹੜਾ ਲਾਅ ਇਹਨਾਂ ਨੇ 3 ਲਾਅ ਬਣਾਏ ਨੇ, 2 ਆਰਡੀਨੈਂਸ ਬਣਾਏ ਨੇ, ਉਹਦਾ ਵਿਰੋਧ ਤਾਂ ਇੰਨੀ ਆ ਵੀ ਦਿੱਲੀ ਦੀ ਇਨਕਨਵੀਨੀਅੰਸ ਕਰ ਸਕਦੇ ਆ, ਸਾਰਾ ਹਰਿਆਣਾ ਦਾ ਕਿਸਾਨ ਜਾਣ ਨੂੰ ਤਿਆਰ ਹੋ ਗਿਆ, ਇਹਨਾਂ ਨੂੰ ਨੌਲੇਜ ਆ ਇਹ ਗੱਲ ਦੀ, ਸਾਰਾ ਸਾਡਾ ਵਿਰੋਧ ਆ, ਉਹ ਸਾਰਾ ਪਿਕਚਰਾਈਜੇਸ਼ਨ ਹੋ ਜਾਊਗਾ ਜੇ ਕਿਸਾਨ ਉੱਥੇ ਇਕੱਠੇ ਹੋ ਕੇ ਦਿਖਾ ਦੇਣ ਵੀ ਅਸੀਂ ਕਿੰਨੇ ਕਿਸਾਨ ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨ ਤੋਂ, ਯੂਪੀ ਚੋਂ, ਉੱਤਰਾਖੰਡ ਚੋਂ ਜਾਂ ਮੱਧਿਆ ਪ੍ਰਦੇਸ਼ ਚੋਂ ਆ ਰਹੇ ਹਾਂ ਦਿੱਲੀ ਘੇਰਨ ਵਾਸਤੇ। ਇਨਕਨਵੀਨੀਅੰਸ ਤਾਂ ਹੋ ਰਿਹਾ ਕਿਉਂਕਿ ਲਾਅ ਅਗੇਂਸਟ ਆ ਕਿਸਾਨਾਂ ਦੇ, ਇੱਕ ਗੱਲ। ਦੂਜੀ ਕੋਰੋਨਾ ਦੀ ਗੱਲ, ਇਹ 13 ਤਰੀਕ ਨੂੰ ਜਦੋਂ ਸਾਨੂੰ ਨੈਗੋਸ਼ੀਏਸ਼ਨ ਚੱਲ ਰਹੀ ਸੀ ਵੀ ਦੋਨੇ ਟ੍ਰੇਨਾਂ ਚਲਾਉਣੀਆਂ ਜਾਂ ਇਕੱਲੀ ਮਾਲ ਗੱਡੀ ਚਲਾਉਣੀਆਂ, 1 ਮਹੀਨੇ ਤੋਂ ਮਾਲ ਗੱਡੀਆਂ ਸੀ ਛੱਡੀਆਂ ਹੋਈਆਂ, ਉਹ ਚਲਾਈਆਂ ਨਹੀਂ, ਸਕੂਲ ਕਾਲਜ ਖੁੱਲ੍ਹੇ ਨਹੀਂ, ਤਾਂ ਕੋਰੋਨਾ ਹੈ। ਅੱਜ ਅਸੀਂ ਐਜੀਟੇਸ਼ਨ ਕਰ ਰਹੇ ਹਾਂ ਤਾਂ ਕੋਰੋਨਾ ਹੈ, ਜਿੱਦਣ ਇਹਨਾਂ ਨੇ ਸਵਾਰੀ ਵਾਲੀ ਗੱਡੀ ਚਲਾਉਣੀ ਸੀ ਉੱਧਰ ਕੋਰੋਨਾ ਹਟ ਗਿਆ ਸੀ। ਮੈਨੂੰ ਇਹਨਾਂ ਦਾ ਕੋਰੋਨਾ ਹੀ ਨਹੀਂ ਸਮਝ ਆਉਂਦਾ ਵੀ ਕੋਰੋਨਾ ਹੈ ਕਿਹੜਾ, ਜਿਹੜਾ ਸਕੂਲ ਦੇ ਬੱਚਿਆਂ ਨੂੰ ਚਿੰਬੜਦਾ, ਪਰ ਟ੍ਰੇਨ 'ਚ ਬੈਠੇ ਕੋਰੋਨਾ ਨਹੀਂ ਚਿੰਬੜਦਾ, ਜਦੋਂ ਹਜ਼ਾਰਾਂ ਲੱਖਾਂ ਉਹਦੇ ਸਵਾਰੀ ਕਰਨਗੇ, ਦਿੱਲੀਓਂ ਆਉਣਗੇ ਜਾਂ ਕਿਸੇ ਹੋਰ ਦੇਸ਼ 'ਚੋਂ ਟ੍ਰੇਨਾਂ ਨਿਕਲਣਗੀਆਂ, ਕੀ ਉਹ 'ਚ ਕੋਰੋਨਾ ਨਹੀਂ ਹੋਊਗਾ? ਸਾਡਾ ਲਾਂਗ ਅਕਸਰ ਟ੍ਰੇਨਾਂ 'ਚ ਨਹੀਂ ਆ ਨਾ, ਉਹਨਾਂ ਸਾਡਾ ਹੈ, ਉਹਨਾਂ ਟ੍ਰੇਨਾਂ ਚਲਾਉਣ ਦਾ ਤੁਹਾਡਾ ਵਾਜੂਗੀ ਵਾਧੀ। ਚਲੋ ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਠੀਕ ਹੈ ਕਾਦੀਆ ਸਾਹਿਬ, ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਲਵਾਂ ਸਰ, ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਦਿੱਲੀ ਕੂਚ 'ਤੇ ਕੌਣ ਕਿੰਨਾ ਤਿਆਰ ਹੈਗਾ, ਪਰ ਮੁੱਖ ਸਵਾਲ ਸਾਡਾ ਇਹ ਸੀਗਾ ਟਕਰਾਅ ਵਾਲੇ ਹਾਲਾਤ, ਟਕਰਾਅ ਨਹੀਂ ਹੋਣਾ ਚਾਹੀਦਾ ਪਰ ਹਾਲਾਤ ਇਹੋ ਜਿਹੇ ਪੈਦਾ ਹੋ ਰਹੇ ਆ, ਉਸ ਟਕਰਾਅ ਵਾਲੇ ਹਾਲਾਤਾਂ ਨੂੰ ਕਾਬੂ 'ਚ ਕਿਵੇਂ ਰੱਖਿਆ ਜਾਵੇਗਾ, ਇਹ ਸਵਾਲ ਹੁਣ ਲਾਜ਼ਮੀ ਆ, ਵਾਪਸ ਆ ਕੇ ਪੁੱਛੂਗਾ। ਕਿਸਾਨਾਂ ਦੀ ਦਿੱਲੀ ਕੂਚ ਨਾਲ ਟਕਰਾਅ ਵਾਲੇ ਹਾਲਾਤਾਂ ਨੂੰ ਕਿਵੇਂ ਟਾਲਿਆ ਜਾਵੇਗਾ। ਬਲੀਵਾਲ ਜੀ, ਹੁਣੇ CM ਸਾਹਿਬ ਦਾ ਪ੍ਰੈਸ ਰਿਲੀਜ਼ ਸਾਡੇ ਕੋਲ ਆਇਆ, ਉਹਨਾਂ ਨੇ ਵੈਲਕਮ ਕੀਤਾ ਜਿਹੜਾ ਕਾਲ ਕੀਤੀ ਹੈ ਸੈਂਟਰ ਨੇ ਕਿਸਾਨਾਂ ਨੂੰ। ਬਲੀਵਾਲ ਜੀ, ਮੇਰਾ ਸਵਾਲ ਇਹ ਹੈ ਸਰ, ਜਿਹੜਾ ਟਕਰਾਅ ਵਾਲੇ ਹਾਲਾਤ ਪੈਦਾ ਹੋ ਰਹੇ ਆ ਬਾਰਡਰ 'ਤੇ ਸਰ, ਉਸ ਨਾਲ ਨਜਿੱਠਣ ਦੇ ਲਈ ਕੀ ਕਰ ਰਹੀਆਂ ਸਰਕਾਰਾਂ ਸਰ? ਮੇਰਾ ਸਵਾਲ ਇਹ ਹੈ ਬਲੀਵਾਲ ਜੀ, ਕੋਈ ਕੰਕਰੀਟ ਆਂਸਰ ਹੈਗਾ ਤਾਂ ਦੇ ਦਿਓ ਪਲੀਜ਼।
ਦੇਖੋ ਪੰਜਾਬ ਦੇ ਵਿੱਚ ਅਸੀਂ ਪੰਜਾਬ ਦੀ ਐਗਜ਼ਾਮਪਲ ਦੇ ਸਕਦੇ ਹਾਂ। ਕੈਪਟਨ ਅਮਰਿੰਦਰ ਸਿੰਘ ਪਹਿਲੇ ਦਿਨ ਤੋਂ ਜਿੱਦਣ ਦੇ ਆਰਡੀਨੈਂਸ ਆਇਆ ਉਦੋਂ ਤੋਂ ਇਹਨਾਂ ਕਾਨੂੰਨਾਂ ਦੇ ਖਿਲਾਫ ਆ ਤੇ ਬਾਰ ਬਾਰ ਕੇਂਦਰ ਨੂੰ ਅਪੀਲ ਕੀਤੀਆਂ, ਚਿੱਠੀਆਂ ਲਿਖੀਆਂ, ਸਾਡੇ ਮੈਂਬਰ ਪਾਰਲੀਮੈਂਟ ਸਾਰਿਆਂ ਨੇ ਜਾ ਕੇ ਬਾਰ ਬਾਰ ਅਪੀਲਾਂ ਕੀਤੀਆਂ, ਈਵਨ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਅਪੋਜ ਕੀਤਾ ਗਿਆ, ਪਰ ਉਹ ਮੰਨਣ ਨੂੰ ਤਿਆਰ ਨਹੀਂ ਹੈਗੇ। ਤੇ ਕੱਲ ਕੈਪਟਨ ਸਾਹਿਬ ਨੇ ਦਿੱਲੀ ਕੀ ਕਹਿੰਦੇ ਆ ਅਮਿਤ ਸ਼ਾਹ ਜੀ ਨੂੰ ਮਿਲਣਾ ਸੀ ਪਰ ਫਿਰ ਪੋਸਟਪੋਨ ਕਰਤੀ ਗਈ ਮੀਟਿੰਗ, ਕਿਉਂ ਕੀਤੀ ਗਈ ਸਭ ਨੂੰ ਪਤਾ ਵਾ। ਸੋ ਕਿਤੇ ਨਾ ਕਿਤੇ ਅਸੀਂ ਤਾਂ ਹਮੇਸ਼ਾ ਇਹੀ ਗੱਲ ਕਹਿ ਰਹੇ ਹਾਂ ਕਿ ਜੇ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਹੈਗੇ ਕਾਨੂੰਨ, ਕੱਲ ਵੀ ਮੈਂ ਇੱਕ ਗੱਲ ਆਖੀ ਸੀ, ਜਿਹੜਾ ਬੀਜੇਪੀ ਦਾ ਮੈਨੀਫੈਸਟੋ ਆ 2019 ਦਾ, ਉਹਦੇ ਵਿੱਚ ਵੀ ਇਹ ਚੀਜ਼ ਦੀ ਲਿਖੀ ਗਈ ਸੀ ਕਿ ਇਹ ਜੇ ਕਾਨੂੰਨ ਲੈ ਕੇ ਆਉਣਗੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਜੇ ਉਦੋਂ ਪਤਾ ਹੁੰਦਾ ਕਿਸਾਨ ਵੋਟ ਵੀ ਨਾ ਪਾਉਂਦੇ ਇਹਨਾਂ ਨੂੰ ਪੂਰੇ ਹਿੰਦੁਸਤਾਨ ਦੇ। ਸੋ ਕਿਤੇ ਨਾ ਕਿਤੇ ਇਹਨਾਂ ਨੇ ਠੱਗਿਆ, ਚਾਹੇ ਉਹ ਕਰੋਨਾ ਦੇ ਕਾਰਨ ਹੋਵੇ, ਚਾਹੇ ਨੋਟਬੰਦੀ ਹੋਵੇ, ਚਾਹੇ GST ਹੋਵੇ ਤੇ ਚਾਹੇ ਹੁਣ ਹੋਵੇ, ਇਸ ਕਰਕੇ ਲੋਕ ਠੱਗਿਆ ਮਹਿਸੂਸ ਕਰਦੇ ਆ। ਸੈਕਿੰਡਲੀ ਇੱਕ ਹੋਰ ਮੈਂ ਗੱਲ ਕਹਿਣੀ ਚਾਹੁੰਦਾ, ਸੁਪਰੀਮ ਕੋਰਟ ਦੀ ਵੀ ਟਿੱਪਣੀ ਆ, ਡੈਮੋਸਟ੍ਰੇਸ਼ਨ ਜਦੋਂ ਵੀ ਆਪਾਂ ਕੋਈ ਧਰਨਾ ਪ੍ਰਦਰਸ਼ਨ ਕਰਦੇ, ਤੁਹਾਨੂੰ ਯਾਦ ਹੋਣਾ ਅੰਨਾ ਹਜ਼ਾਰੇ ਦਾ ਅੰਦੋਲਨ ਤੇ ਬਾਬਾ ਰਾਮਦੇਵ ਦਾ ਅੰਦੋਲਨ ਜਦੋਂ ਰਾਮਲੀਲਾ ਦੇ ਵਿੱਚ ਕਰਨਾ ਚਾਹੁੰਦੇ ਸੀ, ਐਂਟਰੀਆਂ ਡਿਜ਼ਾਈਨ ਕਰਤੀਆਂ ਗਈਆਂ ਸੀ ਤੇ ਸੁਪਰੀਮ ਕੋਰਟ ਨੇ ਉਦੋਂ ਵੀ ਕਿਹਾ ਸੀ ਕਿ ਜਿਹੜਾ ਪ੍ਰੋਟੈਸਟ ਕਰਨਾ ਇਹ ਸਾਡਾ ਸੰਵਿਧਾਨਿਕ ਹੱਕ ਆ ਤੇ ਲੋਕਾਂ ਨੂੰ ਖੂਣਾ ਨਹੀਂ ਚਾਹੀਦਾ, ਤੇ ਅੱਜ ਉਹੀ ਸ਼ਮਾ ਪ੍ਰਸ਼ਾਦ ਮੁਖਰਜੀ। ਬਲੇਵਾਲ ਜੀ, ਬਲੇਵਾਲ ਜੀ, ਬਲੇਵਾਲ ਜੀ ਇੱਕ ਮਿੰਟ ਸਰ ਸੁਣ ਲਓ, ਬਲੇਵਾਲ ਜੀ ਸਰ ਸੁਣ ਲਓ, ਬਲੇਵਾਲ ਜੀ ਸਰ ਸੁਣ ਲਓ ਸਰ, ਰਾਤ ਨੂੰ ਡੰਡੇ ਚਲਾਏ ਸੀ ਤੁਸੀਂ ਉੱਥੇ ਰਾਮਦੇਵ ਦੇ ਅੰਦੋਲਨ 'ਚ 4 ਜੂਨ ਦੀ ਰਾਤ ਨੂੰ ਸਰ, ਬਲੇਵਾਲ ਜੀ ਸਰ ਰਾਤ ਨੂੰ 3 ਵਜੇ ਅਸੀਂ ਕਮਿਸ਼ਨਰ ਨੀਰਜ ਕੁਮਾਰ ਨੂੰ ਸਵਾਲ ਕੀਤੇ ਸੀ ਸਰ, ਬਲੇਵਾਲ ਜੀ ਸਰ ਅੰਦੋਲਨ ਕਰਨਾ ਜੇ ਹੱਕ ਹੈ ਸਰ, ਐਗਜ਼ਾਮਪਲ ਦੇ ਰਹੇ ਹੋ ਸਰ, ਐਗਜ਼ਾਮਪਲ ਕੰਪਲੀਟ ਦਿਓ ਨਾ ਸਰ, ਬਲੇਵਾਲ ਜੀ ਲੋਕਾਂ ਦਾ ਸਵਾਲ ਹੋ ਗਿਆ ਸਰ, ਅਸੀਂ ਉਹ ਅੰਦੋਲਨ ਕਵਰ ਕੀਤੇ ਹੋਇਆ, ਬਲੇਵਾਲ ਜੀ ਨਾਲ ਜ਼ਿਕਰ ਕਰ ਰਹੇ ਹੋ ਤੁਸੀਂ, ਅੱਜ ਉਹ ਜਿਹੜਾ ਤੁਸੀਂ ਡੰਡੇ ਚਲਾਏ ਸੀ ਸਰ ਉੱਥੇ, ਬਲੇਵਾਲ ਜੀ ਡੰਡੇ ਚਲਾਏ ਸੀ ਤੁਸੀਂ ਉੱਥੇ, ਭੁੱਲ ਜਾਂਦੇ ਹੋ ਤੁਸੀਂ ਗੁਦਾਰਾ ਸਾਹਿਬ? ਮੈਂ ਨਹੀਂ ਭੁੱਲਿਆ, ਮੈਂ ਬਿਲਕੁਲ ਨਹੀਂ ਭੁੱਲਿਆ ਸਰ, ਸਾਨੂੰ ਮੈਂ ਉਸੇ ਚੀਜ਼ਾਂ ਨੂੰ ਯਾਦ ਕਰਾਉਂਦਾ ਹਾਂ ਕੇਜਰੀਵਾਲ ਨੇ ਦੁਬਾਰਾ ਪੰਜਾਬ ਦੇ ਕਿਸਾਨ ਨੂੰ ਬਦਨਾਮ ਕਰਤਾ ਪ੍ਰਧਾਨ ਮੰਤਰੀ ਵਾਲੀ ਮੀਟਿੰਗ, ਕਹਿੰਦਾ ਜੀ ਪਰਾਲੀ ਜਲਾਉਣ ਕਰਕੇ ਇੱਥੇ ਕੋਰੋਨਾ ਵੱਧਦਾ ਪਿਆ, ਹੁਣ ਕਹਿੰਦਾ ਇਹ ਕਿਸਾਨ ਆਉਣ ਕਰਕੇ ਵਧਣ ਲੱਗ ਗਿਆ, ਤੇ ਕਿਸਾਨ ਤਾਂ ਇਹਨਾਂ ਕੇਜਰੀਵਾਲ ਨੇ ਬਦਨਾਮ ਹੀ ਕਰ ਛੱਡਿਆ ਵਾ, ਠੀਕ ਹੈ, ਇਹਨਾਂ ਤੋਂ ਰੁਪਈਆ ਤੋਂ ਬਚਣ ਦੀ ਲੋੜ ਆ ਕਿਸਾਨ, ਠੀਕ ਹੈ ਗੁਦਾਰਾ ਸਾਹਿਬ। ਸਰ ਟਕਰਾਅ ਵਾਲੀ ਸਥਿਤੀ ਪੈਦਾ ਹੋ ਰਹੀ ਹੈ ਗੁਦਾਰਾ ਸਾਹਿਬ, ਇਸ ਟਕਰਾਅ ਤੋਂ ਬਚਿਆ ਕਿਵੇਂ ਜਾਊਗਾ? ਸਰ ਟਕਰਾਅ ਵਾਲੀ ਸਥਿਤੀ ਜਿਹੜੀ ਹੈ ਉਹ ਬੀਜੇਪੀ ਦੀ ਕੇਂਦਰ ਸਰਕਾਰ ਨੇ ਤੇ ਹਰਿਆਣਾ ਦੀ ਸਰਕਾਰ ਪੈਦਾ ਕਰ ਰਹੀ ਹੈ, ਲਗਾਤਾਰ ਕਰ ਰਹੀ ਹੈ। ਕਿਸਾਨਾਂ ਨੇ ਕਿਸਾਨਾਂ ਦੇ ਖਿਲਾਫ ਕਾਨੂੰਨ ਲਿਆ ਕੇ ਕੀਤੀ, ਲੋਕਡਾਊਨ ਦੀ ਆਰਡੀਨੈਂਸ ਲਿਆਏ ਛੁੱਪ ਕੇ, ਫਿਰ ਕਾਨੂੰਨ ਲਿਆ ਕੇ ਤੇ ਗੱਲਬਾਤ ਨਾ ਕਰਨਾ, ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ, ਉਹਦੇ ਵਿੱਚ ਕਿਹਾ ਤੁਹਾਨੂੰ ਕਾਨੂੰਨ ਬਾਰੇ ਸਮਝਾਵਾਂਗੇ, ਇਹ ਤਾਂ ਕੋਈ ਤਰੀਕਾ ਨਹੀਂ ਹੁੰਦਾ, ਅੰਦੋਲਨ ਕਰ ਰਹੇ ਲੋਕਾਂ ਨਾਲ ਤੁਸੀਂ ਬਹਿਸ ਕਰੋ, ਗੱਲਬਾਤ ਕਰੋ ਖੁੱਲੇ ਮੰਚ ਦੇ ਵਿੱਚ ਆ ਕੇ ਕਿ ਕਾਨੂੰਨ ਕਿਵੇਂ ਠੀਕ ਨੇ ਤੇ ਕਿਵੇਂ ਗਲਤ ਨੇ, ਉਹ ਨਹੀਂ ਕੀਤਾ। ਹੁਣ ਉਸ ਤੋਂ ਬਾਅਦ ਸ਼ਾਂਤੀਪੂਰਨ ਤਰੀਕੇ ਨਾਲ ਕਿਸਾਨ ਜਾਣ ਦੀ ਗੱਲ ਕਰ ਰਹੇ ਨੇ, ਪੰਜਾਬ ਦੇ ਕਿਸਾਨਾਂ ਨਾਲ ਹੋਰ ਕੀਤਾ, ਜਦੋਂ ਮਾਲ ਗੱਡੀਆਂ ਨਹੀਂ ਚਲਾਈਆਂ ਕਿਸਾਨ ਜਿੱਥੇ ਹੁੰਦੀਆਂ ਨੇ, ਕਹਿਤਾ ਅਸੀਂ ਖੋਲ੍ਹ ਰਹੇ, ਉਸ ਤੋਂ ਬਾਅਦ ਵੀ ਉਹ ਵੀ ਇਕੋਨੋਮਿਕ ਲੋਕਡਾਊਨ ਪੰਜਾਬ ਦੇ ਵਿੱਚ ਕਰਨ ਦੀ ਗੱਲ ਕੀਤੀ, ਘੇਰਾਬੰਦੀ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਭੜਕਾਉਣ ਦੀ ਕੋਸ਼ਿਸ਼ ਸੀ। ਹਰਿਆਣਾ ਦੇ ਵਿੱਚ ਜਿਵੇਂ ਗ੍ਰਿਫਤਾਰੀਆਂ ਕੀਤੀ ਜਾ ਰਹੀਆਂ ਨੇ, ਜਿਵੇਂ ਬਾਰਡਰ ਸੀਲ ਕੀਤੇ ਗਏ ਨੇ, ਪੂਰਾ ਹਾਈਵੇ ਸੀਲ ਕਰਨ ਦੀ ਗੱਲ ਕੀਤੀ ਗਈ ਹੈ, ਅੱਜ ਦੀ ਐਡਵਾਈਜ਼ਰੀ ਮੁਤਾਬਿਕ ਉਹ ਵੀ ਕਿਸਾਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਤਰ੍ਹਾਂ ਕਿਸਾਨਾਂ ਨੂੰ ਘਰਾਂ ਤੋਂ ਧਰਨਿਆਂ ਤੋਂ ਚੁੱਕਿਆ ਗਿਆ, ਉਹ ਵੀ ਕਿਸਾਨਾਂ ਨੂੰ ਬਿਲਕੁਲ ਇੱਥੇ ਤੱਕ ਪਹੁੰਚਾਉਣ ਦੀ ਗੱਲ ਹੈ ਕਿ ਕਿਸਾਨ ਇਸ ਗੱਲ ਤੇ ਸਿੱਧਮ ਸਿੱਧਾ ਸਰਕਾਰ ਦੇ ਨਾਲ ਟਕਰਾਅ ਦੇ ਚ ਆ ਜਾਣ, ਤੇ ਸਰਕਾਰ ਫਿਰ ਉਹਨਾਂ ਨੂੰ ਬਦਨਾਮ ਵੀ ਕਰ ਸਕੇ, ਉਹਨਾਂ ਦੀ ਤਸ਼ੱਦਦ ਹੋਰ ਜ਼ਿਆਦਾ ਵਧਾ ਸਕੇ, ਇਹ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਸੰਘਰਸ਼ ਸਮਿਤੀ ਨੇ ਬਾਰ ਬਾਰ ਕਿਹਾ ਅਸੀਂ ਸ਼ਾਂਤੀਪੂਰਨ ਤਰੀਕੇ ਨਾਲ ਜਾਵਾਂਗੇ, ਜਿੱਥੇ ਸਾਨੂੰ ਰੋਕਿਆ ਜਾਏਗਾ ਉੱਥੇ ਬਹਿ ਜਾਵਾਂਗੇ। ਹੁਣ ਮੈਨੂੰ ਸਮਝ ਨਹੀਂ ਆਉਂਦਾ ਕਿ ਪੂਰੇ ਹਰਿਆਣਾ ਤੁਸੀਂ ਸ਼ੰਭੂ ਬਾਰਡਰ ਤੇ ਰੋਕ ਦੇਣਾ, ਤੁਸੀਂ ਡਬਲ ਹੀ ਰੋਕ ਦੇਣਾ, ਤੁਸੀਂ ਜੀਨਪੁਰ ਰੋਕ ਦੇਣਾ, ਇਹਦਾ ਕੀ ਮਤਲਬ ਹੈ? ਕਿਸਾਨ ਜਾ ਰਹੇ ਨੇ ਉਹਨਾਂ ਨੂੰ ਤੁਸੀਂ ਜਾਣ ਦਿਓ, ਦਿੱਲੀ ਦੇ ਵਿੱਚ ਵੀ ਜਾਣ ਦਿਓ, ਰਾਮਲੀਲਾ ਗਰਾਊਂਡ ਇੰਨਾ ਵੱਡਾ ਉੱਥੇ ਬਹਿਣ ਦਿਓ ਉਹਨਾਂ ਨੂੰ, ਤੁਹਾਨੂੰ ਲੱਗਦਾ ਕੋਈ ਗਲਤ ਨਹੀਂ, ਦੇਸ਼ ਦੇਖੇ ਨਾ ਗਲਤ ਕੀ ਹੈ ਤੇ ਠੀਕ ਕੀ ਹੈ। ਠੀਕ ਠੀਕ, ਤੁਹਾਨੂੰ ਯਾਦ, ਮੈਂ ਇੱਕ ਹੋਰ ਗੱਲ ਕਰਾ ਦਿਆਂ ਕੇਪੀ ਸਿੰਘ ਜੀ, ਕਿਸਾਨ 2 ਸਾਲ ਪਹਿਲਾਂ ਵੀ ਦਿੱਲੀ ਗਿਆ, ਜਦੋਂ ਕਿਸਾਨ 2 ਸਾਲ ਪਹਿਲਾਂ ਦਿੱਲੀ ਗਿਆ, ਦਿੱਲੀ ਦੇ ਚਾਰੇ ਪਾਸੇ ਬਾਰਡਰ ਤੋਂ ਤੁਰ ਕੇ ਗਿਆ ਸੀ, ਕਿਤੇ ਕੋਈ ਇਨਕਨਵੀਨੀਅੰਸ ਨਹੀਂ ਹੋਣ ਦਿੱਤੀ, ਕਿਸਾਨਾਂ ਨੇ ਪਰਚੇ ਵੰਡ ਕੇ ਕਿਹਾ ਕਿ ਸਾਡੇ ਕਰਕੇ ਜੇ ਥੋੜੀ ਬਹੁਤ ਤੁਹਾਨੂੰ ਇਨਕਨਵੀਨੀਅੰਸ ਹੋਈ ਹੈ ਤੇ ਪਲੀਜ਼ ਸਾਡੇ ਨਾਲ ਬੀਅਰ ਕਰ ਲਓ, ਅਸੀਂ ਇੱਡੀ ਵੱਡੀ ਕਰ ਰਹੇ ਹਾਂ, ਸਾਡੇ ਦੇ ਕਰਜ਼ੇ ਚੜੇ ਨੇ, ਸਾਨੂੰ ਭਾਅ ਨਹੀਂ ਮਿਲਦਾ, ਤੁਸੀਂ ਸਾਡੇ ਨਾਲ ਖੜੇ ਹੋ। ਦਿੱਲੀ ਦੇ ਲੋਕਾਂ ਨੇ ਉਹਨੂੰ ਐਪਰੀਸ਼ੀਏਟ ਕੀਤਾ ਸੀ, ਕਿਸਾਨਾਂ ਦੇ ਅੰਦੋਲਨ ਨੂੰ ਉਸ ਪਰਚੇ ਦਾ ਸਮਰਥਨ ਕੀਤਾ ਸੀ। ਇਹ ਜਿਹੜੀ ਇਤਿਹਾਸ ਦੇ ਵਿੱਚ ਦਰਜ ਗੱਲਾਂ ਨੇ, ਸਰਕਾਰ ਇਹ ਇਨਕਨਵੀਨੀਅੰਸ ਦੇ ਨਾਂ ਤੇ ਜਿਸ ਤਰ੍ਹਾਂ ਦਾ ਖੇਡ ਖੇਡ ਰਹੀ ਹੈ, ਇਹ ਝੂਠ ਹੈ, ਇਹ ਆਡੰਬਰ ਹੈ, ਇਹ ਪਾਖੰਡ ਹੈ। ਜੇ ਇਨਕਨਵੀਨੀਅੰਸ ਦੀ ਗੱਲ ਹੁੰਦੀ ਤੇ ਕਿਸਾਨਾਂ ਬਾਰੇ ਵੀ
ਅਸੀਂ ਪਹਿਲਾਂ ਵੀ ਸਿਆਣਪ ਨਾਲ ਚੱਲੇ ਆ, ਪਰ ਮੈਂ ਇਹ ਦੱਸਣਾ ਚਾਹੁੰਦਾ ਜਿੰਨਾ ਕੁ ਹੁਣ ਇਹ ਜਿੱਦਣਾ ਵੱਧ ਰਹੇ ਨੇ, ਮੈਂ ਮੰਡ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਤੁਸੀਂ ਪੰਜਾਬੀ ਹੋ, ਸਾਰੇ ਪੰਜਾਬੀਆਂ ਦਾ ਸੁਭਾਅ ਸਮਝਦੇ ਹੋ ਵੀ ਇੰਨੀ ਦੇਰ ਤੱਕ ਜਿਹੜਾ ਸ਼ਾਂਤਮਈ ਰੱਖਣਾ ਉਹ ਵੀ ਬਹੁਤ ਔਖਾ ਸੀ। ਕਿਸੇ ਤਰੀਕੇ ਨਾਲ ਲੋਕਾਂ ਨੂੰ ਸਮਝਾ ਧਮਾ ਕੇ ਵੀ ਆਪਾਂ ਸ਼ਾਂਤਮਈ ਮੁਹਿੰਮ ਅੱਗੇ ਲੈ ਕੇ ਜਾਣੀ ਆ ਤੇ ਇਹ ਜਿੱਤ ਹਾਸਲ ਕਰਨੀ ਆ। ਹੁਣ ਜਿਵੇਂ ਟਕਰਾਅ ਦੀ ਨੀਤੀ ਅੱਗੇ ਅੱਗੇ ਜਿਵੇਂ ਬਿਆਨ ਅੱਜ ਸਵੇਰ ਦੇ ਜਿਹੋ ਜਿਹੇ ਬਿਆਨ ਸੁਣਨ ਨੂੰ ਕਿਸਾਨਾਂ ਨੂੰ ਮਿਲੇ ਆ, ਜਦੋਂ ਟਰਾਲੀਆਂ ਦੀ ਤਿਆਰੀ ਕਰ ਰਹੇ ਸੀ, ਲੋਕਾਂ ਦੇ ਰਾਸ਼ਨ ਇਕੱਠੇ ਕਰ ਰਹੇ ਸੀ, ਉਧਰੋਂ ਬਿਆਨ ਕਿਹੋ ਜਿਹੇ ਦਿੱਤੇ ਜਾ ਰਹੇ ਸੀ, ਹੋਰ ਟਕਰਾਅ ਦੀ ਨੀਤੀ ਨਾਲ ਦਿੱਤੇ ਜਾ ਰਹੇ ਸੀ। ਇਹ ਲੋਕਾਂ ਦਾ ਰੋਸ ਹੋਰ ਵਧੂਗਾ। ਇਹਨਾਂ ਨੂੰ ਉੱਪਰ ਜਾ ਕੇ ਆਪਣੇ ਆਕਿਆਂ ਨੂੰ ਦੱਸਣਾ ਚਾਹੀਦਾ ਵੀ ਪੰਜਾਬ ਦੀ ਜਾਂ ਹਰਿਆਣੇ ਦਾ ਸੁਭਾਅ ਹੋਰ ਤਰ੍ਹਾਂ ਦਾ, ਜਿੰਨਾ ਤੁਸੀਂ ਟਕਰਾਓਗੇ ਉਦੋਂ ਵੱਧ ਆ ਕੇ ਟਕਰਾਉਣ ਦੀ ਕੋਸ਼ਿਸ਼ ਕਰਨਗੇ। ਜਿਹੜਾ ਵੀ ਅੱਗੇ ਵਾਲੇ ਕੋਈ ਮਾਹੌਲ ਬਣਦਾ, ਇਹ ਅੱਜ ਤੋਂ ਬਾਅਦ ਸੈਂਟਰ ਸਰਕਾਰ ਦੀ ਜ਼ਿੰਮੇਵਾਰ ਹੋਊਗੀ। ਡੈਮੋਕਰੇਟਿਕ ਤਰੀਕੇ ਨਾਲ ਅਸੀਂ ਦਿੱਲੀ ਜਾ ਰਹੇ ਹਾਂ, ਜੇ ਸਾਨੂੰ ਰੋਕਿਆ ਜਾ ਰਿਹਾ ਇਹ ਸਾਡੀ ਡੈਮੋਕਰੇਸੀ ਤੇ ਘਾਣ ਆ। ਡਿਕਟੇਟਰਸ਼ਿਪ ਕਰ ਰਹੀ ਆ ਹੁਣ ਮੋਦੀ ਸਰਕਾਰ, ਅਸੀਂ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦੇ ਜੇ ਕਾਨੂੰਨ ਇਹਨਾਂ ਨੇ ਬਣਾਤਾ। ਅਸੀਂ ਆਪਣੀ ਡੈਮੋਕਰੇਟਿਕ ਵੇ ਨਾਲ ਆਪਣੀ ਆਵਾਜ਼ ਚੱਕਣ ਜਾ ਰਹੇ ਹਾਂ, ਇੱਕ ਆਪਣਾ ਕਿਸਾਨ ਪੰਚਾਇਤ ਕਰਨ ਜਾ ਰਹੇ ਹਾਂ। ਜੇ ਸਾਨੂੰ ਉੱਥੇ ਰਾਮਲੀਲਾ ਗਰਾਊਂਡ ਸਾਡੇ ਵਾਸਤੇ ਨਹੀਂ ਹੈ, ਮਤਲਬ ਅਸੀਂ ਆਮ ਗ੍ਰਾਹਕ ਦਿੱਲੀ ਤੋਂ ਬਾਹਰ ਹੋ ਗਏ ਜਾਂ ਹਿੰਦੁਸਤਾਨ ਤੋਂ ਕੱਟੇ ਗਏ, ਹਰਿਆਣਾ ਪੰਜਾਬ ਵਾਲੇ, ਜੇ ਹੋਰ ਵੀ ਸਟੇਟ ਦੇ ਸਾਡੇ ਜਿਹੜੇ ਕਿਸਾਨ ਆ ਰਹੇ ਆ ਉਹ ਤਾਂ ਹੀ ਆ ਰਹੇ ਆ ਵੀ ਸਾਰੇ ਭਾਰਤ ਦਾ ਕਿਸਾਨ ਇੱਕ ਹੈ, ਅਸੀਂ ਭਾਰਤ ਨੂੰ ਮੰਨਦੇ ਹਾਂ ਤੇ ਉਹਦੀ ਡੈਮੋਕਰੇਸੀ ਨੂੰ ਲਾਗੂ ਕਰਾਉਣਾ ਚਾਹੁੰਦੇ ਹਾਂ। ਮੰਡ ਸਾਹਿਬ, ਸਿੱਧਾ ਸਿੱਧਾ ਤੁਹਾਡੇ 'ਤੇ ਇਲਜ਼ਾਮ ਹੈ ਕਿ ਜੇ ਤੁਸੀਂ ਕਿਸਾਨਾਂ ਨੂੰ ਉਹਨਾਂ ਦੇ ਸੰਵਿਧਾਨਕ ਹੱਕ ਤੋਂ ਵਾਂਝੇ ਰੱਖੋਗੇ, ਟਕਰਾਅ ਵਾਲੀ ਸਥਿਤੀ ਪੈਦਾ ਹੋਊਗੀ, ਜੇ ਕੋਈ ਇਹੋ ਜਿਹੀ ਸਥਿਤੀ ਪੈਦਾ ਹੁੰਦੀ ਹੈ ਜ਼ਿੰਮੇਵਾਰ ਤੁਸੀਂ ਹੋਵੋਗੇ। ਅਵਤਾਰ ਸਿੰਘ ਮੰਡ, ਮੈਂ ਬੇਨਤੀ ਕਰਦਾ ਜੀ ਵੀ ਪਹਿਲਾਂ ਧੰਨਵਾਦੀ ਹਾਂ ਵੀ ਬੜੇ ਸ਼ਾਂਤੀਪੂਰਵਕ ਢੰਗ ਨਾਲ ਸਾਰੀਆਂ ਜਥੇਬੰਦੀਆਂ ਲੱਗੀਆਂ ਰਹੀਆਂ ਔਰ ਲੱਗੀਆਂ ਰਹਿਣਗੀਆਂ ਮੇਰੇ ਹਿਸਾਬ ਨਾਲ, ਉਮੀਦ ਹੈ ਸਾਨੂੰ। ਔਰ ਜਿਹੜੀ ਕਾਦੀਆਂ ਸਾਹਿਬ ਨੇ ਵੀ ਅੱਜ ਤਾਈਂ ਆਪਾਂ ਗੱਲ ਕਰੀਏ ਵੀ 13 ਤਰੀਕ ਵਾਲੀ ਜਿਹੜੀ ਮੀਟਿੰਗ ਸੀਗੀ ਉਹਦੇ ਬਾਰੇ ਸਾਰੀਆਂ ਜਥੇਬੰਦੀਆਂ ਨੇ ਕਿਹਾ ਬੜੇ ਸਖਾਵੇਂ ਮਾਹੌਲ ਤਰੀਕੇ ਨਾਲ ਮੀਟਿੰਗ ਹੋਈ ਆ, ਗੱਲਾਂ ਸੁਣਾਈਆਂ ਵੀ ਗਈਆਂ ਔਰ ਸੁਣੀਆਂ ਵੀ ਗਈਆਂ। ਔਰ ਇਹ ਵੀ ਉਮੀਦ ਰੱਖਦੇ ਹਾਂ ਵੀ 13 ਤਰੀਕ ਨੂੰ ਜਿਹੜੀਆਂ ਆ ਫਿਰ ਇਦਾਂ ਜਿਹੜੀ ਵਧੀਆ ਗੱਲਬਾਤ ਹੋਊਗੀ ਤਰੀਕੇ ਨਾਲ ਹੋਊਗੀ। ਸਰ 26-27 ਦੀ ਗੱਲ ਕਰ ਲਓ ਸਰ, ਮੰਡ ਸਾਹਿਬ ਮੰਡ ਸਾਹਿਬ 26-27 ਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ? ਮੈਂ ਆਪਣੇ ਵੱਲੋਂ ਔਰ ਆਪਣੀ ਪਾਰਟੀ ਵੱਲੋਂ ਅਪੀਲ ਵੀ ਕਰਦਾ ਵੀ ਆਪਾਂ ਜਿਹੜਾ ਸਿੰਬੋਲਿਕ ਜਿਹੜਾ ਹੈਗਾ ਆ ਧੱਕਾ ਕੀਤਾ ਜਾਊਗਾ ਪਰ ਕਿਤੇ ਨਾ ਕਿਤੇ ਜਿਹੜੀਆਂ ਬਾਕੀ। ਠੀਕ ਆ ਮੰਡ ਸਾਹਿਬ ਠੀਕ ਆ। ਕਾਦੀਆਂ ਸਾਹਿਬ ਲਾਸਟ ਕਮੈਂਟ ਤੁਹਾਡਾ ਚਾਹੀਦਾ। ਕਾਦੀਆਂ ਸਾਹਿਬ, ਇਹ 26-27 ਤੋਂ ਬਾਅਦ ਤੁਸੀਂ ਫੈਸਲਾ ਕਰੋਗੇ 3 ਨੂੰ ਜਾਣਾ, ਜੇ ਜਾਣਾ ਤੇ ਕਿਹੜੇ ਮੂਡ ਚ ਜਾਣਾ? ਸਾਡੀ 30 ਜਥੇਬੰਦੀਆਂ ਨੇ, ਮੈਂ ਇਕੱਲਾ ਕੋਈ ਫੈਸਲਾ ਲੈਣ ਵਾਲਾ ਨਹੀਂ, ਪਰ ਜਿਹੋ ਜਿਹੇ ਮਾਹੌਲ ਇਹ ਕ੍ਰੀਏਟ ਕਰ ਰਿਹਾ ਮੈਨੂੰ ਲੱਗਦਾ ਨਹੀਂ ਮੀਟਿੰਗ ਹੋਊਗੀ, ਕਿਉਂਕਿ ਪਹਿਲਾਂ ਮੀਟਿੰਗ ਇਹ ਕੀਤੀ ਗਈ ਸੀ ਵੀ ਕਿਸਾਨ ਟੇਬਲ ਟਾਕ ਤੋਂ ਭੱਜ ਰਿਹਾ, ਅਸੀਂ ਟੇਬਲ ਟਾਕ ਤੋਂ ਨਹੀਂ ਭੱਜੇ, ਦੋਨੇ ਵਾਰੀ ਸੱਦੇ ਅਸੀਂ ਅਡੋਪਟ ਕੀਤੇ ਆਪਣੇ ਮੰਗ ਪੱਤਰ ਦਿੱਤੇ। ਅੱਜ ਤੱਕ ਉਹ ਮੰਗ ਪੱਤਰਾਂ ਦੇ ਉੱਤੇ ਸੈਂਟਰ ਸਰਕਾਰ ਨੇ ਜਵਾਬ ਨਹੀਂ ਦਿੱਤਾ। ਪਹਿਲਾਂ ਇਹਨੂੰ ਜਵਾਬ ਦੇਣਾ ਚਾਹੀਦਾ ਤੇ ਏਜੰਡਾ ਵਿੱਚ ਲਿਖ ਕੇ ਦੇਣਾ ਚਾਹੀਦਾ, ਇਹ ਨਹੀਂ ਵੀ ਆਹ ਕਾਨੂੰਨ ਤਾਂ ਅਸੀਂ ਲਾਗੂ ਕਰਾਂਗੇ ਹਾਂਜੀ ਹਾਂ ਬੋਲੋ ਮਾਨ ਸਾਹਿਬ, ਫਟਾਫਟ ਲਾਸਟ ਕਮੈਂਟ। ਮੈਂ ਵੀ ਇਹ ਕਰਦਾ ਜੀ, ਪਹਿਲਾਂ ਵੀ ਸਖਾਵੇਂ ਮਾਹੌਲ ਚ ਮੀਟਿੰਗ ਹੋਈ ਆ, 3 ਵਾਲੀ ਵੀ ਜਾਣ ਇਹ ਉਹਦੇ ਚ ਵੀ ਸਖਾਵੇਂ ਮਾਹੌਲ ਚ ਮੀਟਿੰਗ ਹੋਊਗੀ ਔਰ ਜਿਹੜਾ ਹਾਲ ਆ ਜੇ ਕਿਤੇ ਪ੍ਰੋਬਲਮ ਹੈਗੀ। ਠੀਕ ਆ ਸਰ, ਤੁਸੀਂ ਉਹ ਰਿਪੀਟ ਕਰਦੇ ਪਏ ਸਟੇਟਮੈਂਟ ਸਰ, ਰਿਪੀਟ ਨਾ ਕਰਿਆ ਕਰੋ ਪਲੀਜ਼। ਮੰਗ ਪੱਤਰ ਦੇ ਕੇ ਆਏ ਹੋਏ ਆ, ਹੁਣ ਵੀ ਬਹਿਣਗੇ, ਗਲਤ ਆ ਜੇ ਤੁਹਾਡੇ ਮੋਰੇ। ਠੀਕ ਆ ਮਾਨ ਸਾਹਿਬ ਪਲੀਜ਼ ਰਿਪੀਟ ਨਾ ਕਰਿਆ ਕਰੋ ਸਰ। ਹਾਂ ਮਿਸਟਰ ਗਦਾਰਾ, ਫਟਾਫਟ ਲਾਸਟ ਕਮੈਂਟ। ਇੱਕ ਮਿੰਟ ਮਾਨ ਸਾਹਿਬ ਪਲੀਜ਼ ਰੁਕ ਜਾਓ। ਹਾਂ ਗਦਾਰਾ ਸਰ, ਲਾਸਟ ਸਟੇਟਮੈਂਟ ਫਟਾਫਟ। ਕੇਂਦਰ ਸਰਕਾਰ ਦੋਗਲਾ ਕੰਮ ਕਰ ਰਹੀ ਹੈ, ਇੱਕ ਪਾਸੇ ਨਿਉਂਤਾ ਦੇ ਰਹੀ ਹੈ, ਦੂਜੇ ਪਾਸੇ ਹਾਲਾਤ ਇਹ ਜੇ ਕਰ ਰਹੇ ਨੇ ਕਿ ਕਿਸਾਨਾਂ ਦੇ ਇੰਨਾ ਤਸ਼ੱਦਦ ਕੀਤਾ ਜਾਵੇ ਤੇ ਕਿਸਾਨ ਉਹਦੀ ਤਸ਼ੱਦਦ ਦੇ ਵਿਰੋਧ ਦੇ ਵਿੱਚ ਜੇ ਕਹਿਣ ਵੀ ਇਸ ਤਰ੍ਹਾਂ ਦੀ ਤਸ਼ੱਦਦ ਰੋਕੋ ਬੰਦ ਕਰੋ ਤਾਂ ਅਸੀਂ ਗੱਲ ਕਰਾਂਗੇ, ਤੇ ਫਿਰ ਕਹਿ ਦਿੱਤਾ ਜਾਵੇ ਕਿ ਕਿਸਾਨ ਗੱਲ ਨਹੀਂ ਕਰ ਰਹੇ। ਇਹ ਜਿਹੜਾ ਲੋਕਤਾਂਤਰਿਕ ਤਾਨਾਸ਼ਾਹੀਪੂਰਨ ਦੋਗਲਾ ਕਰੈਕਟਰ ਜਿਹੜਾ ਕੇਂਦਰ ਸਰਕਾਰ ਦਾ ਨਿਕਲ ਕੇ ਆ ਰਿਹਾ, ਇਹ ਕਿਸਾਨ ਇਹਨੂੰ ਸਮਝਦਾ ਹੈ, ਕਿਸਾਨ ਸਚੇਤ ਹੈ, ਦੇਸ਼ ਦਾ ਕਿਸਾਨ ਇਹਦਾ ਮੁਕਾਬਲਾ ਕਰੇਗਾ ਤੇ ਦੇਸ਼ ਦਾ ਕਿਸਾਨ ਹੀ ਨਹੀਂ, ਇੱਕ ਬੀਜੇਪੀ ਜਿਸ ਤਰ੍ਹਾਂ ਦਾ ਖੇਡ ਰਹੀ ਹੈ ਦੇਸ਼ ਦੀ ਪੂਰੀ ਇਕਨੋਮੀ ਨਾਲ, ਕਾਰਪੋਰੇਟ ਸੈਕਟਰ ਨੂੰ ਵੇਚਣ ਤੇ ਜਾ ਰਹੀ ਹੈ, ਉਹਦਾ ਵੀ ਦੇਸ਼ ਦਾ ਨਾਗਰਿਕ ਵਿਰੋਧ ਕਰੇਗਾ। ਚਲੋ ਠੀਕ ਹੈ, ਬਹੁਤ ਧੰਨਵਾਦ ਗਦਾਰਾ ਸਾਹਿਬ ਤੁਹਾਡਾ, ਬਲੀਵਾਲ ਜੀ ਤੁਹਾਡਾ ਬਹੁਤ ਧੰਨਵਾਦ, ਮਾਨ ਸਾਹਿਬ ਤੁਹਾਡਾ ਬਹੁਤ ਧੰਨਵਾਦ ਤੇ ਹਰਮੀਤ ਸਿੰਘ ਕਾਦੀਆ ਤੁਹਾਡਾ ਬਹੁਤ ਧੰਨਵਾਦ।
ਅਸੀਂ ਚਰਚਾ ਕੀਤੀ ਸੀ ਦਿੱਲੀ ਕੂਚ 'ਤੇ ਕੌਣ ਕਿੰਨਾ ਤਿਆਰ ਹੈਗਾ, ਕਹਿੰਦੀ ਕਿਹੋ ਜਿਹੀ ਰਣਨੀਤੀ ਹੈ, ਕਹਿੰਦਾ ਦੋਗਲਾ ਚਿਹਰਾ, ਕਿਹੋ ਜਿਹੇ ਜਿਹੜੇ ਬੰਦੋਬਸਤ ਹੈ ਕੀਤੇ ਜਾ ਰਹੇ ਆ ਕਿਸਾਨ ਜਥੇਬੰਦੀਆਂ ਵੱਲੋਂ, ਕਿਹੋ ਜਿਹੇ ਬੰਦੋਬਸਤ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਆ। ਪਰ ਇਸ ਸਾਰੇ ਸੰਦਰਭ ਦੇ ਵਿੱਚ ਆਮ ਲੋਕਾਂ ਦਾ ਨਜ਼ਰੀਆ ਜਾਣਨਾ ਵੀ ਜ਼ਰੂਰੀ ਹੈ। ਆਮ ਲੋਕ ਕਿਹੜੇ ਪਾਸੇ ਖੜ੍ਹੇ ਆ, ਉਹ ਕਾਰੋਬਾਰ ਹੋਣ, ਕਾਰੋਬਾਰੀ ਹੋਣ, ਵਪਾਰੀ ਹੋਣ, ਸਮਾਜਿਕ ਜਥੇਬੰਦੀਆਂ ਦੇ ਲੋਕ ਹੋਣ, ਕਲਾਕਾਰ ਹੋਣ, ਹਰ ਵਰਗ ਆ ਜਿਹੜਾ ਉਹ ਕਿੱਥੇ ਖੜ੍ਹਾ, ਸਰਕਾਰ ਨੂੰ ਇਹ ਵੀ ਸੋਚਣਾ ਪਊਗਾ। ਜੇ ਪੰਜਾਬ ਅਤੇ ਹਰਿਆਣਾ ਨੂੰ ਸਰਕਾਰ ਨਖੇੜ ਕੇ ਵੇਖਣਾ ਚਾਹੁੰਦੀ ਆ ਤਾਂ ਇਹ ਸਾਡੇ ਲੋਕਤੰਤਰਿਕ ਢਾਂਚੇ ਦੇ ਲਈ ਕੋਈ ਚੰਗਾ ਸੰਕੇਤ ਨਹੀਂ ਹੈਗਾ। ਅਸੀਂ ਉਮੀਦ ਕਰਦੇ ਹਾਂ ਕਿ ਟਕਰਾਅ ਨਾ ਹੋਵੇ, ਪਰ ਟਕਰਾਅ ਵਾਲੀ ਸਥਿਤੀ ਨੂੰ ਟਾਲਿਆ ਕਿਵੇਂ ਜਾਵੇਗਾ, ਸਾਡਾ ਸਵਾਲ ਇਹੀ ਹੈ। ਅਤੇ ਅਸੀਂ 26-27 'ਤੇ ਉਸ ਅੰਦੋਲਨ 'ਤੇ ਪੂਰੀ ਤਰ੍ਹਾਂ ਨਜ਼ਰ ਰੱਖ ਰਹੇ ਹਾਂ। ਬਹੁਤ ਧੰਨਵਾਦ।